कबीर हर का सिमरन जो करे सो सुखिया संसार। इत उत कदे ना डोलवी जिस रखे सरजन हाव। सो वड भागी जिस नाम प्यार तिसके संग तरे संसार। सोई ज्ञानी जे सिमर एक सोतनवंता जिस बुद्ध विवेक पलो पलो सिमरन की बरिया सिमरत नाम पै पार उतरी। आखो सतनाम श्री वाहे गुरु फिर रखो सतनाम श्री वाहे गुरु। सब निश्चय करके आखो सतनाम श्री वाहे गुरु। सब अवगुण में गुण नहीं को
सब अब गुण मैं गुण नहीं कोई जो कर कंद जो कर कंद मिला ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਕੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ ਰਹੇ ਹੋ ਵਡਭਾਗੇ ਹੋ ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਕਿਸੇ ਗੁਨਾਹਗਾਰ ਮਨੁੱਖ ਨੂੰ ਕੋਈ ਪਾਸ ਨਹੀਂ ਬੈਠਣ ਦਿੰਦਾ ਸਤਿਗੁਰੂ ਜੀ ਨੇ ਸਾਡੇ ਔਗਣ ਨਾਲ ਚਿਤਾਰਦੇ ਹੋਏ ਆਪਣੀ ਗੋਦ ਵਿੱਚ ਬਿਠਾਇਆ ਹੈ ਬੜਾ ਵਡਮੁੱਲਾ ਸਮਾਂ ਹੈ ਗੁਰਮੁਖੋ ਇਸ ਦੀ ਕੋਈ ਕੀਮਤ ਹੀ ਨਹੀਂ ਸਤਸੰਗ ਦੀਆਂ ਘੜੀਆਂ ਦਰਗਾਹੀ ਘੜੀਆਂ ਹੁੰਦੀਆਂ ਨੇ ਦਰਗਾਹੀ ਹਾਜ਼ਰੀ ਲੱਗਦੀ ਹੈ ਜਿਹੜੇ ਹਾਜ਼ਰ ਹੁੰਦੇ ਨੇ ਕੀ ਕਹਿੰਦੇ ਨੇ ਸਤਿਗੁਰ ਜਾਪ ਤਾਪ ਕੋਟ ਲੱਖ ਪੂਜਾ ਜਿੰਨਾ ਵੀ ਲੱਖ ਪੂਜਾ ਕਰ ਲਈਏ ਲੱਖਾਂ ਪੂਜਾ ਵੀ ਕਰ ਲਈਏ ਕੋਈ ਬੰਦਾ ਕਰ ਲਵੇ ਜਿੰਨਾ ਵੀ ਕੋਈ ਜਾਪ ਤਾਪ ਵੀ ਕਰ ਲਵੇ ਪਰ ਪ੍ਰਭੂ ਸਿਮਰਨ ਦੇ ਬਰਾਬਰ ਨਹੀਂ ਸਿਮਰਨ ਅਮੋਲਕ ਹੈ
पर कोई जाने तो सही सिमरन है कि पातशाह जी कहते ने दोए कर जोड़ नानक दान मंग है दोनों हाथ जोड़ के दो ही ने अखां भी दो ने हाथ भी दो ने पैर भी दो ने कन भी दो ने फिर सुनना जरा कन भी दो ने अखां भी दो ने हाथ भी दो ने ते पैर भी दो ने सतगुर कहते ने इन्हां दोनों नूं दाता जी जोड़ लो दोए कर जोड़ दाता दोनों हाथ ही जुड़े हुए ने किते दोनों अखां भी जुड़ जान एक अख किते तुरी फिरदी है दूसरी अख गुरु वल करी फिरदा एक हाथ संसार वल वधाया होया एक हाथ निरंकार वल वधाया होया एक पैर ये गुरु दरबार नू जाना चाहुंदा दूसरे पैर नाल संसार नू भी जाना चाहुंदा सतगुर कहिंदे ने आ दाता जी दोए कर जोर नानक दान मांगे जुड़े हुए ने सारे तेरे दासन दास दसाएं तेरे जेड़े दास ने उन्हां दे जेड़े दास ने वो दसदे ने कि जेड़ा सिमरन है वो लखा पूजा पाठ नालों किते भी वडमुला है सिमरन सार है पातशाह कहते नानक सिमरन सार है दूसर नाहे न कोय सिमरन जेड़े करदे ने उन्हां नूं बाणी ने भगत कह के पुकारिया संत कह के पुकारिया गुरसिख कह के पुकारिया गुरमुख कह के पुकारिया बाबा कबीर साहब कहिंदे ने कबीर हर का सिमरन जो करे जो प्रभु दा सिमरन करदा उसनू की मिलदा जी सो सुखिया संसार अजिन्ने असी बैठे हाँ प्राणा दी भुख है सुख जेड़ा पर मिले किवें किमें मिले असल विच सिमरन सिमरती नूं कहिंदे ने गुरमुखो सिमरती याद नूं कहिंदे ने जिस नाल गहरी प्रीत होवे उस नूं याद करन दी लोड़ नहीं पैंदी उस दी याद आउंदी रहिंदी है आखो सतनाम वाहिगुरू फिर बेनती सुननी जिस नाल गहरी प्रीत होवे उसनूं याद करन दी लोड़ नहीं पैंदी उसदी याद आउंदी रहिंदी है साडी ते हैरानी है असीं याद भी करदे हां ते परमात्मा याद नहीं आउंदा सतगुर याद नहीं आउंदे पर ढंग दसदे ने पातशाह साधु धूर पनीत करी फिर पंक्ति सरवण करनी साधु तीन शब्द आए ने बाणी विच साधक सिद्ध ते साध बड़े गुरमुख सज्जन आप जी बैठे हो अजितने असी बहुते हाँ साधक हाँ साधना विच बैठन वाले बंदे नूं साध कहा मार्ग का कोई पता नहीं कोशिश बिच है कि मार्ग किते मिल जाए तदी पातशाह कहिंदे साधो मन का मान त्यागो कई बंदे व्याख्या करते ने सज्जन
क्योंकि कई बार साध सतगुरु नू भी पातशाह ने कहा, पर इत्थे जिहड़ा साधक है उस साधना विच बैठने की तो कोशिश करता पर अजे मन टिकदा नहीं। मन तो सारी उम्र ही नहीं टिकता, मन का युग बीत गए, यह टिकया ही नहीं, टिकन वाली गल भी नहीं की। पातशाह कहिंदे साधु धूर पनीत करी, मन के बेकार मिटे प्रभ सिमरत। जे मन नूं बेकारी होण तों रोकना किसे ने तो सतगुरु जी कहिंदे ने असल च एक धूड़त है जिहड़ी पैरां नाल मिट्टी लग जाए उह ते कलयुग दा बंदा अपने ते पैण नहीं दिंदा। एक हुंदे गुरबाणी दे बचन धूड़ ने हिरदे ते, उह वी धूड़ है। किते कोई बचन धूड़े, बचन सुने, बचन मन्ने। पातशाह कहिंदे ने साधक जिहड़ा उह कोशिश है कोई किते रस्ता मिल जाए, किते मार्ग मिल जाए, किते मार्ग मिल जाए, थोड़ी जी तरक्की हो जाए इस विच ध्यान विच। जो कुछ वो बोलता वो होना शुरू हो जाता, जो होना शुरू हो जाता उसनू बाणी सिद्ध कह के पुकार दिया। रिद सिद्ध नामे की दासी, जो बोलते ने वो होना शुरू हो जाता। फिर की होंदा, संसार झुरमट पा लैंदा उन्हां नूं, अपने लालच बस। फिर वो आले दुआले भीड़ां कठियां हो जांदियां ने जदे किसे दे अंदर रसना दी सिद्धी आ जांदी है। कदे चरपट नाथ एक सिद्ध होया, बड़ा काबल सी, वैसे रिद्धि सिद्धि बहुत सी इसको। पातशाह जी जदों असवार पर्वत ते गए, पुछण लगे सिद्ध तुहानू इत्थे कौन शक्ति, केड़ी शक्ति लियाई, इत्थे ते शरीर करके कोई आ ही नहीं सकदा। पातशाह कहिंदे ने गुरसंगत बाणी बिना दूजी ओट नहीं है राई। फिर ध्यान देना जरा, कितने गा के ना चले जाइए, कन्न रस पै गया। असल च बाणी सुननी बंद करती सिखा ने बहुती, गाया बाजे बूजे बन्ने ते चले गए, फीस अपनी लई ते कम नबेड़ लिया। कोई सुने ना सुने कहिंदे साडी सरदर्दी नहीं, एक घंटे लई ठेका कीता आ, एक घंटा ला के गा के चले जाना, गुस्सा ना करो। बाणी नूं पातशाह कहिंदे सब तो पहला निजम सुनदा, प्रभु का सिमरन करो संत मीत, सावधान एकागर चीत। जब तक सुरत ने, जब तक मन ने टिकना नहीं, कदे कदे इसनूं मन भी कहिंदे ने। असल कदे इहदी बणतर देखी होनी आप जी ने कदे मन दी, तुहाडे अंदर जिहड़े विचार दौड़दे ने, साडे अंदर जिहड़े विचार दौड़दे ने उहनां नूं इकट्ठा कर लईए ते उसनूं बाणी मन कह के पुकारदी आ। फिर सुणना जरा, कुछ लै के जाया करो, किन्नी मेहनत साध संगत ने कीती है तां कि गुरमत दा कोई बचन, गुरमत दी किते सोझी सानू सतगुर बख्श देण, एक किरपा किते अथाह होवे ते तां बाणी दी सोझी आउंदी आ। बाणी विरलो विचार सी जे को गुरमुख होए, बाणी ते लखां लोक पढ़दे ने। पातशाह कहिंदे विचारन दा मतलब ये नहीं हुंदा भी अर्थ कढ लो, तुहाडा की ख्याल है जे अर्थ भी आ गया तो ज्ञान हो गया, वो तो जानकारी है।
ਤੁਸੀਂ ਕਾਮ ਤੇ ਕੁਝ ਅਰਥ ਵੀ ਕਰ ਲੈ, ਕ੍ਰੋਧ ਦੇ ਕੁਝ ਅਰਥ ਵੀ ਕਰ ਲੈ, ਮੋਹ ਦੇ ਕੁਝ ਅਰਥ ਵੀ ਕਰ ਲੈ, ਪਰ ਤੁਹਾਡਾ ਕੀ ਖਿਆਲ ਹੈ? ਅਰਥ ਕਰਨ ਨਾਲ ਮੋਹ ਰੁਕ ਗਿਆ, ਲੋਭ ਰੁਕ ਗਿਆ, ਹੰਕਾਰ ਰੁਕ ਗਿਆ? ਇਹ ਸਮਝਦਾ ਵੀ ਸ਼ਾਇਦ ਗ੍ਰਾਮਰ ਆਉਣ ਦੇ ਨਾਲ, ਪੜ੍ਹਨ ਦੇ ਨਾਲ ਗਿਆਨ ਇਸ ਨੂੰ ਹੋ ਗਿਆ, ਗਿਆਨ ਤੇ ਜਾਣਕਾਰੀ ਹੈ। ਖਿਆਲ ਰੱਖਣਾ, ਅਨੁਭਵ ਇੱਕ ਵੱਖਰੀ ਚੀਜ਼ ਹੈ। ਗੁਰਮੁਖੋ ਆਖੋ ਸਤਨਾਮ ਵਾਹਿਗੁਰੂ। ਅਨੁਭਵ ਇੱਕ ਬਹੁਤ ਵੱਖਰੀ ਚੀਜ਼ ਹੈ। ਮੈਂ ਬੇਨਤੀ ਕਰਾਂ, ਆ ਪਾਤਸ਼ਾਹ ਜੀ ਅਸਵਾਰ ਪਰਬਤ 'ਤੇ ਗਏ ਸਿੱਧਾਂ ਦੇ ਕੋਲ। ਸਿੱਧਾਂ ਨੇ ਪੁੱਛਿਆ, ਤੁਸੀਂ ਇੱਥੇ ਕਿਵੇਂ ਆਏ ਹੋ? ਪਾਤਸ਼ਾਹ ਜੀ ਨੂੰ ਬਾਲਕਾ ਕਹਿ ਕੇ ਪੁਕਾਰਦੇ ਸੀ, ਕਿਉਂਕਿ ਬਰਾਬਰ ਦਾ ਕਹਿਣਾ ਔਖਿਆਈ ਬੜੀ ਆ। ਹਰ ਦੁਨੀਆਂ ਦਾ ਬੰਦਾ ਸ਼ਰਧਾਵਾਨ ਸੇਵਾਦਾਰ ਤੇ ਲੱਭਦਾ, ਪਰ ਬਰਾਬਰ ਦਾ ਭਾਗੀਦਾਰ ਨਹੀਂ ਚਾਹੁੰਦਾ। ਆਖੋ ਸਤਨਾਮ ਵਾਹਿਗੁਰੂ। ਫਿਰ ਸੁਣਨੀ ਬੇਨਤੀ, ਹਰ ਦੁਨੀਆਂ ਦਾ ਬੰਦਾ ਵਧੀਆ ਸੇਵਾਦਾਰ ਤੇ ਨੌਕਰ ਤੇ ਲੱਭਦਾ, ਪਰ ਬਰਾਬਰ ਦਾ ਭਾਗੀਦਾਰ ਚੰਗਾ ਨਹੀਂ ਲੱਗਦਾ। ਇਸ ਨੂੰ ਆਖੋ ਸਤਨਾਮ ਵਾਹਿਗੁਰੂ। ਮੇਰੇ ਪਾਤਸ਼ਾਹ ਗਏ ਨੇ, ਜੌਨੀ ਹੈ ਉਹਨਾਂ ਦਿਨਾਂ ਵਿੱਚ, ਦੇਖਿਆ ਹੋਣ ਹਾਰ ਹੈ, ਸ਼ਬਦ ਸਿੱਧੀ ਹੈ, ਰਸਨਾ ਵਿੱਚ ਤਾਕਤ ਹੈ, ਬਚਨਾਂ ਵਿੱਚ ਤਾਕਤ ਹੈ। ਇੱਛਾ ਹੋ ਗਈ ਜੇ ਕਿਤੇ ਸਾਡੇ ਪੰਥ ਵਿੱਚ ਆ ਜਾਏ, ਇੱਛਾ ਹੋ ਗਈ ਇਹਨਾਂ ਦੀ, ਹਮਰਾ ਪੰਥ ਕਰੇ ਉਜਿਆਰਾ, ਕਿਤੇ ਸਾਡੇ ਪੰਥ ਨੂੰ ਚਾਰ ਚੰਨ ਲੱਗ ਜਾਣ। ਸਿੱਧ ਕਹਿੰਦੇ ਨੇ ਜੇ ਕਿਤੇ ਸਾਡੀ ਈਨ ਮੰਨ ਲੈਣ, ਸਾਡੇ ਵਿੱਚ ਆ ਮਿਲਣ। ਦੋ ਤਰੀਕੇ ਹੁੰਦੇ ਨੇ ਮਨ ਨੂੰ ਪ੍ਰਭਾਵਿਤ ਕਰਨ ਦੇ। ਸਭ ਤੋਂ ਪਹਿਲਾਂ ਲੋਭ ਦੇ ਕੇ ਕਿਸੇ ਨੂੰ, ਕਿਸੇ ਦਾ ਮਨ ਬਦਲਣਾ ਹੋਵੇ ਉਸਨੂੰ ਲੋਭ ਦਿੰਦੀ ਇਸ ਦੁਨੀਆ ਜਿਹੜੀ ਹੈ। ਲੋਭ ਸਭ ਤੋਂ ਖਤਰਨਾਕ ਆ। ਲੋੜ ਤਾਂ ਸਾਰਿਆਂ ਨੂੰ ਹੈ, ਲੋੜ ਕੁਦਰਤ ਪੂਰੀ ਵੀ ਕਰਦੀ ਆ। ਜਦੋਂ ਤੁਸੀਂ ਲੋੜ ਤੋਂ ਵੱਧ ਮੰਗੋਗੇ ਫਿਰ ਲੋੜ ਨਹੀਂ, ਫਿਰ ਉਹ ਲੋਭ ਹੋ ਜਾਂਦਾ, ਅਤੇ ਲੋਭ ਦੀ ਕੋਈ ਸੀਮਾ ਹੀ ਨਹੀਂ। ਲੋਭ ਦੀ ਕੋਈ ਸੀਮਾ ਹੀ ਨਹੀਂ, ਬਗੈਰ ਬ੍ਰੇਕੋਂ ਗੱਡੀ। ਇਹ ਸਿੱਧ ਕਹਿੰਦੇ ਨੇ, ਇੱਕ ਖੱਪਰ ਦਿੱਤਾ ਪਾਤਸ਼ਾਹ ਜੀ ਨੂੰ, ਵਰਤਣ ਕਹਿ ਲਈਏ, ਕਾਲੇ ਰੰਗ ਦਾ ਹੁੰਦਾ। ਹਰਿਦੁਆਰ ਵਿੱਚ ਅਕਸਰ ਸਾਧੂ ਇਹ ਕਾਲੇ ਰੰਗ ਦੀ ਚਿੱਪੀ ਇਹਨੂੰ ਕਹਿੰਦੇ ਨੇ, ਉਹ ਰੱਖਦੇ ਨੇ। ਕਹਿੰਦੇ ਪਾਤਸ਼ਾਹ ਨੂੰ, ਕਹਿੰਦੇ ਖੱਪਰ ਦਿੱਤਾ ਨਾਥ ਜੀ, ਇਹਨਾਂ ਨਾਥਾਂ ਨੇ ਸਿੱਧਾਂ ਨੇ ਉਹ ਵਰਤਣ ਦੇ ਦਿੱਤਾ, ਖੱਪਰ ਦੇ ਦਿੱਤਾ ਕਿ ਇੱਥੋਂ ਥੋੜ੍ਹੀ ਦੂਰ ਇੱਕ ਫਰਲਾਂਗ 'ਤੇ ਇੱਕ ਤਲਾਅ ਹੈ, ਉੱਥੋਂ ਪਾਣੀ ਭਰ ਕੇ ਸਾਨੂੰ ਲਿਆ ਦਿਓ। ਨਾ ਨਹੀਂ ਕੀਤੀ। ਐਡੀ ਵੱਡੀ ਹਸਤੀ, ਆਪ ਨਾਰਾਇਣ ਕਲਾਧਾਰ, ਜਗ ਮਹਿ ਪਰਵਰਿਓ। ਕਿਸੇ ਨੂੰ ਚਿੱਕੜ ਵਿੱਚੋਂ ਕੱਢਣਾ ਹੋਵੇ ਨਾ ਕਿਸੇ ਨੇ, ਉਸਨੂੰ ਆਪ ਚਿੱਕੜ ਵਿੱਚ ਵੜਨਾ ਪੈਣਾ। ਕਹਿ ਦਿਓ ਸਤਨਾਮ ਵਾਹਿਗੁਰੂ। ਫਿਰ ਸੁਣਨਾ ਜ਼ਰਾ, ਕਿਸੇ ਨੂੰ ਚਿੱਕੜ ਵਿੱਚੋਂ ਫਸੇ ਹੋਏ ਨੂੰ ਕੱਢਣਾ ਹੋਵੇ, ਤੁਹਾਡੇ ਬਾਹਰੋਂ ਵਾਜਾਂ ਮਾਰਨ ਨਾਲ ਗੱਲ ਨਹੀਂ ਬਣਨੀ, ਕਿਉਂਕਿ ਉਹ ਤਾਂ ਫਸਿਆ ਪਿਆ। ਜੇ ਇੰਨੇ ਜੋਗਾ ਹੁੰਦਾ ਤਾਂ ਉਸਨੇ ਆਪ ਹੀ ਨਿਕਲ ਆਉਣਾ ਸੀ। ਉਹ ਤਾਂ ਕਿਸੇ ਦੀ ਮਦਦ ਲੱਭਦਾ ਕਿ ਇਸ ਤੋਂ ਪਹਿਲਾਂ ਕਿ ਮੈਂ ਗਰਕ ਨਾ ਹੋ ਜਾਂ, ਕਿਤੇ ਫਸ ਨਾ ਜਾਵਾਂ। ਆ ਮੇਰੇ ਪਾਤਸ਼ਾਹ ਪਾਣੀ ਲੈਣ ਚਲੇ ਗਏ, ਪਰ ਪਹਿਲਾਂ ਵਿਚਾਰ ਹੋਈ ਸੀ, ਸਤਿਗੁਰ ਨੇ ਪੁੱਛਿਆ ਸੀ ਇਹਨਾਂ ਤੋਂ ਵੀ ਤੁਸੀਂ, ਤੁਹਾਡੀ ਪਹੁੰਚ ਕਿੱਥੇ ਤੱਕ ਆ? ਕਹਿਣ ਲੱਗੇ, ਸਾਨੂੰ ਤਿੰਨਾਂ ਲੋਕਾਂ ਦੀ ਖਬਰ ਆ। ਸਾਨੂੰ ਪਤਾ ਜਿੱਥੇ ਸੂਈ ਵੀ ਪਈ ਤਿੰਨਾਂ ਲੋਕਾਂ 'ਚ, ਸਾਨੂੰ ਪਤਾ ਆ, ਸਾਨੂੰ ਖਬਰ ਆ ਤਿੰਨਾਂ ਲੋਕਾਂ ਦੀ। ਕਿੰਤੂ ਪ੍ਰੰਤੂ ਨਹੀਂ ਪਾਤਸ਼ਾਹ ਨੇ ਕੀਤਾ। ਕਿਸੇ ਨਾਲ ਨਫ਼ਰਤ ਨਹੀਂ ਕਰਦੇ ਸਤਿਗੁਰ, ਮੈਂ ਬੇਨਤੀ ਕਰਾਂ। ਕਦੇ ਵੀ ਨਫ਼ਰਤ ਦਾ, ਨਫ਼ਰਤ ਸ਼ਬਦ ਹੀ ਨਹੀਂ ਕਦੇ ਪ੍ਰਯੋਗ ਹੋਇਆ ਬਾਣੀ ਵਿੱਚ।
ਦਿਲ ਦੇ ਅੰਦਰ ਸਤਿਗੁਰਾਂ ਦੇ ਸਦਾ ਹੀ ਪਾਤਸ਼ਾਹ ਕਹਿੰਦੇ ਨਾਨਕ ਸਾਹਿਬ ਸਦਾ ਦਿਆਲ। ਜਦੋਂ ਦੇਖਿਆ ਜਾ ਕੇ ਉਸ ਸਰੋਵਰ 'ਤੇ ਤਲਾਅ 'ਤੇ, ਉੱਥੇ ਪਾਣੀ ਨਹੀਂ ਸੀ, ਹੀਰੇ ਜਵਾਹਰ ਲਾਲ ਰਾਤਾਂ ਨਾਲ ਭਰਿਆ ਹੋਇਆ ਸੀ। ਪਾਤਸ਼ਾਹ ਜੀ ਵਾਪਸ ਆ ਗਏ। ਆ ਕੇ ਜਦੋਂ ਇਹ ਗੱਲ ਕਹੀ ਕਿ ਨਾਥ ਜੀ ਉੱਥੇ ਤਾਂ ਪਾਣੀ ਹੈ ਨਹੀਂ, ਅਸਲ 'ਚ ਇਹ ਚਾਹੁੰਦੇ ਸੀ ਵੀ ਆ ਕੇ ਗੁਰੂ ਨਾਨਕ ਸਾਹਿਬ ਇਹ ਗੱਲ ਕਹਿਣ ਵੀ ਮੈਨੂੰ ਆਪਣਾ ਸ਼ਿਸ਼ ਬਣਾ ਲਓ, ਸੇਵਕ ਬਣਾ ਲਓ, ਤੁਹਾਡੇ ਕੋਲ ਤਾਂ ਅਰਬਾਂ ਦੀ ਸੰਪਤੀ ਆ, ਅਰਬਾਂ ਦੇ ਲਾਲ ਜਵਾਹਰ ਨੇ। ਪਾਤਸ਼ਾਹ ਕਹਿੰਦੇ ਉੱਥੇ ਪਾਣੀ ਹੈ ਨਹੀਂ, ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਜਵਾਬ ਕੁਛ ਹੋਰ ਚਾਹੁੰਦੇ ਸੀ, ਅੱਗਿਓਂ ਕੋਈ ਜਵਾਬ ਹੋਰ ਆ ਗਿਆ। ਸਤਿਗੁਰ ਕਹਿਣ ਲੱਗੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਕਹਿੰਦੇ ਦੱਸੋ। ਕਹਿੰਦੇ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਸੀ ਸਾਨੂੰ ਤਿੰਨਾਂ ਲੋਕਾਂ ਦੀ ਖਬਰ ਆ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਇੱਕ ਫਰਲਾਂਗ 'ਤੇ ਪਾਣੀ ਹੈ ਨਹੀਂ? ਆਖੋ ਸਤਨਾਮ ਵਾਹਿਗੁਰੂ। ਫਿਰ ਬੇਨਤੀ ਸੁਣਨੀ, ਤੁਹਾਨੂੰ ਇੰਨਾ ਵੀ ਨਹੀਂ ਇੱਕ ਫਰਲਾਂਗ 'ਤੇ ਤਿੰਨਾਂ ਲੋਕਾਂ ਦੀ ਤਾਂ ਗੱਲ ਛੱਡੀਏ, ਤੁਹਾਨੂੰ ਇੱਕ ਫਰਲਾਂਗ 'ਤੇ ਵੀ ਇੰਨੀ ਸੋਝੀ ਨਹੀਂ, ਪਤਾ ਨਹੀਂ ਲੱਗਾ ਵੀ ਉੱਥੇ ਪਾਣੀ ਹੈ ਨਹੀਂ? ਤੁਸੀਂ ਤਾਂ ਕਹਿੰਦੇ ਸੀ ਤਿੰਨ ਲੋਕ ਦਾ ਸਾਨੂੰ ਪਤਾ, ਇੱਛਾ ਹੈ ਨਾ? ਪਤਾ ਕੀ ਕਹਿੰਦੇ ਨੇ ਰੱਬ ਦੇ ਪਿਆਰੇ, ਮਨ ਵਿੱਚ ਰਹੀਏ। ਆਹ ਬੜਾ ਪਿਆਰਾ ਬਚਨ ਮੈਂ ਆਪ ਜੀ ਨੂੰ ਸੁਣਾਉਣ ਲੱਗਾ। ਮਨ ਵਿੱਚ ਰਹੀਏ। ਆਹ ਕਿਵੇਂ ਮਨ ਵਿੱਚ ਰਹੋਗੇ ਜੀ? ਮਨ ਵਿੱਚ ਕਿਵੇਂ ਰਹੋਗੇ? ਇਹ ਮਨ ਤੋਂ ਸਦਾ ਹੀ ਬਾਹਰ ਰਹਿੰਦਾ, ਕਦੇ ਪਦਾਰਥਾਂ ਵਿੱਚ ਰਹਿੰਦਾ, ਕਦੇ ਪੁੱਤਰਾਂ ਵਿੱਚ ਰਹਿੰਦਾ, ਕਦੇ ਪਰਿਵਾਰ ਵਿੱਚ ਰਹਿੰਦਾ, ਕਦੇ ਧਨ ਵਿੱਚ ਰਹਿੰਦਾ, ਇਹ ਮਨ ਵਿੱਚ ਨਹੀਂ ਰਹਿੰਦਾ। ਜਿਸ ਦਿਨ ਮਨ ਵਿੱਚ ਰਹਿਣਾ ਸਿੱਖ ਗਏ, ਪਤਾ ਕਿਵੇਂ ਰਹਿਣਾ? ਮਨ ਵਿੱਚ ਇਸ ਤਰ੍ਹਾਂ ਰਹਿਣਾ ਕਿ ਜੋ ਕੁਝ ਮਿਲਿਆ ਉਸ ਨਾਲ ਸਾਰੇ ਸੁੱਖ ਮਿਲ ਗਏ। ਆਖੋ ਸਤਨਾਮ ਵਾਹਿਗੁਰੂ। ਫਿਰ ਸੁਣਨਾ ਜ਼ਰਾ, ਇਸ ਦੇ ਅੰਦਰ ਇੱਕ ਧੀਰਜ ਆ ਜਾਏ ਵੀ ਜੋ ਕੁਝ ਮਿਲਿਆ, ਸੁੱਖ ਮਿਲਿਆ, ਉਹ ਬਹੁਤ ਹੈ, ਹੋਰ ਨਹੀਂ ਚਾਹੀਦਾ। ਪਰ ਹੁਣ ਇਹ ਕਹਿੰਦਾ ਵੀ ਧਨ ਮਿਲ ਜਾਏ ਤਾਂ ਸੁੱਖ ਹੋ ਜਾਏਗਾ, ਇਹ ਗਿਆ ਬਾਹਰ। ਪੁੱਤਰ ਮਿਲ ਜਾਣ ਤਾਂ ਸੁੱਖ ਹੋ ਜਾਣਾ, ਇਹ ਬਾਹਰ ਫਿਰਦਾ। ਕਿਤੇ ਸਦਾ ਦੀ ਤੰਦਰੁਸਤੀ ਮਿਲ ਜਾਏ ਤਾਂ ਸੁੱਖ ਹੋ ਜਾਣਾ, ਕੋਈ ਵੱਡੀ ਸੰਪਦਾ ਮਿਲ ਜਾਏ, ਕੋਈ ਵੱਡੀ ਕੁਰਸੀ ਮਿਲ ਜਾਏ ਤੇ ਸੁੱਖ ਹੋ ਜਾਣਾ। ਸਤਿਗੁਰ ਕਹਿੰਦੇ ਨੇ, ਇਸ ਕਰਕੇ ਕਹਿੰਦਾ ਵੀ ਜੋ ਕੁਝ ਮਿਲਿਆ ਉਹ ਘੱਟ ਮਿਲਿਆ। ਆਖੋ ਸਤਨਾਮ ਵਾਹਿਗੁਰੂ। ਜੋ ਕੁਝ ਮਿਲਿਆ ਉਹ ਸੰਤੁਸ਼ਟੀ ਦੇ ਕਾਬਿਲ ਨਹੀਂ, ਉਹ ਸੁੱਖ ਨਹੀਂ ਦੇ ਰਿਹਾ, ਕਿਉਂਕਿ ਉਹ ਘਾਟਾ ਹੋਰ ਚਾਹੀਦਾ। ਆਖੋ ਸਤਨਾਮ ਵਾਹਿਗੁਰੂ। ਕਬੀਰ ਸਾਹਿਬ ਕਹਿੰਦੇ ਹਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਕਦੇ ਸਿਮਰਨ ਵਿੱਚ ਬੈਠਿਆ ਕਰੋ। ਫਿਰ ਮੈਂ ਬੇਨਤੀ ਕਰਾਂ, ਜਿਸ ਨੂੰ ਸੰਸਾਰ ਲੱਭਦਾ ਫਿਰਦਾ ਉਹ ਤੁਹਾਡੇ ਅੰਦਰ ਆ। ਜਿਸ ਰੱਬ ਜਿਹਨੂੰ ਰੱਬ ਰੱਬ ਕਰਕੇ ਲੱਭਦੇ ਹਾਂ ਨਾ, ਉਸ ਨੂੰ ਸਤਿਗੁਰ ਕਹਿੰਦੇ ਅੰਤਰ ਬਾਹਰ ਪ੍ਰਭੂ ਕਾ ਬਾਸਾ, ਇਹ ਗੁਰ ਗਿਆਨ ਬਤਾਈ। ਫਿਰ ਪੰਕਤੀ ਸਰਵਣ ਕਰਨਾ, ਅੰਤਰ ਬਾਹਰ ਪ੍ਰਭੂ ਕਾ ਵਾਸਾ, ਇਹ ਗੁਰ ਗਿਆਨ ਬਤਾਈ। ਤੇਰੇ ਅੰਦਰ ਵੀ ਰੱਬ ਹੈ, ਤੇਰੇ ਬਾਹਰ ਵੀ ਰੱਬ ਹੈ। ਪਰ ਹੁਣ ਸਵਾਲ ਇਸ ਗੱਲ ਦਾ ਵੀ ਇਹ ਕਿੱਥੇ ਰਹਿੰਦਾ? ਇਹ ਤਾਂ ਆਪਣੇ ਘਰ ਵਿੱਚ ਹੀ ਨਹੀਂ। ਚਿਮ ਚਿਮ ਬਰਸੈ ਅੰਮ੍ਰਿਤ ਧਾਰਾ, ਓਹੋ ਮਨ ਪੀਵੇ ਸੁਣ ਸ਼ਬਦ ਵਿਚਾਰਾ ਬੜੇ ਹੋ ਜਾਣਾ।
पीवै मन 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 पीवै सुन जगत विचारा मन पीवै सुन जगत विचारा जिम जिम बरस अमृत तारा जिम जिम बरस अमृत तारा मन पीवै मन पीवै मन पीवै मन पीवै मन पीवै मन पीवै सुन जगत विचारा मन पीवै सुन जगत विचारा बरस अमृत तारा जिम जिम बरस अमृत तारा मन पीवै मन पीवै मन पीवै मन पीवै मन पीवै मन विच रहना सुंदर गहना आखो सतनाम वाहिगुरु फिर बेनती सुननी मन विच रहना सुंदर गहना बड़ा सुंदर गहना है ये मन ये मन शक्ति ये मन सियो ਇਹ ਮਨ ਪੰਚ ਤਤ ਕੋ ਜੀਓ ਆ ਦੇਖੇ ਕੋ ਮਨ ਛੋਟਾ ਨਹੀਂ ਮੈਂ ਬੇਨਤੀ ਕਰ ਰਿਹਾ ਸੀ ਅੰਦਰ ਜਿਹੜੇ ਵਿਚਾਰ ਦੌੜਦੇ ਨੇ ਮਨੁੱਖ ਦੇ ਇਹਨਾਂ ਨੂੰ ਇਕੱਠਾ ਕਰ ਲਈਏ ਤੇ ਇਸ ਨੂੰ ਮਨ ਕਹਿੰਦੀ ਹੈ ਬਾਣੀ ਔਰ ਜਿਹੜੇ ਵਿਚਾਰ ਨੇ ਉਹ ਕਿਸੇ ਦੇ ਪ੍ਰਤੀ ਹੋਣੇ ਨੇ ਕਿਸੇ ਮੰਗ ਦੇ ਪ੍ਰਤੀ ਹੋਣੇ ਹੈ ਕੋਈ ਇਹਦੀ ਭੁੱਖ ਹੋਣੀ ਜਿਹੜੇ ਅੰਦਰ ਵਿਚਾਰ ਦੌੜਦੇ ਨੇ ਉਸਦੀ ਪੂਰਤੀ ਲਈ ਇੱਕ ਅੰਦਰ ਫੋਰਸ ਬਣਦੀ ਹੈ ਇੱਕ ਐਨਰਜੀ ਇਕੱਠੀ ਹੋਣੀ ਅੰਦਰ ਸ਼ੁਰੂ ਹੋ ਜਾਂਦੀ ਹੈ ਉਸ ਨੂੰ ਸਤਿਗੁਰ ਬੁੱਧੀ ਕਹਿੰਦੇ ਨੇ ਆਖੋ ਸਤਿਗੁਰ ਵਾਹਿਗੁਰੂ ਬੁੱਧੀ ਦੱਸਦੀ ਆ ਕੀ ਢੰਗ ਵਰਤਣਾ ਕੀ ਫਰੇਵ ਵਰਤਣਾ ਕਿਵੇਂ ਇਸ ਨੂੰ ਪੂਰਤੀ ਕਰਨੀ ਆ ਕਿਵੇਂ ਇਸ ਧੰਦੇ ਨੂੰ ਸਿਰੇ ਲਾਉਣਾ ਉਸ ਨੂੰ ਬਾਣੀ ਬੁੱਧ ਕਹਿ ਕੇ ਪੁਕਾਰਦੀ ਆ ਫੈਸਲਾ ਦਿੰਦੀ ਆ ਪਰ ਕਰਦੀ ਨਹੀਂ ਅੰਦਰੋਂ ਸੋਚ ਦਿੰਦੀ ਜਿਹੜੀ ਬੁੱਧ ਆ ਤੇ ਮਾਲਕ ਅਰਦਾਸ ਕਰਦੇ ਕਹਿੰਦੇ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵੇਕਾ ਦਾਤਾ ਆ ਬੁੱਧ ਖੋਟੀ ਆ ਵਿਵੇਕ ਬੁੱਧ ਦੇ ਦਿਓ ਦਾਤਾ ਬਿਬ ਕਹਿੰਦੇ ਨੇ ਦੁਬਦਾ ਨੂੰ ਦੁਬਦਾ ਇੱਕ ਹੋ ਜਾਏ ਇੱਕ ਸ਼ਰਧਾ ਬਣ ਜਾਏ ਇੱਕ ਦਾ ਸਿਮਰਨ ਕਰੇ ਆਖੋ ਸਤਨਾਮ ਨਾਮ ਵਾਹਿਗੁਰੂ ਫਿਰ ਬੇਨਤੀ ਸੁਣਨੀ ਦਾਤਾ ਜੀ ਮਤ ਥੋੜੀ ਸੇਵ ਗਵਾਈਏ ਆਖੋ ਸਤਨਾਮ ਵਾਹਿਗੁਰੂ ਦਾਤਾ ਜੀ ਮਤ ਥੋੜੀ ਆ ਤੇਰੀ ਸੇਵਾ ਹੀ ਗਵਾ ਬੈਠੇ ਆ ਝੂਠਿਆਂ ਦੀ ਸੇਵਾ ਕਰਦਾ ਕਰਦਾ ਮਰ ਜਾਣਾ ਇਸਨੇ ਜਿਹਨਾਂ ਨੇ ਪਾਣੀ ਵੀ ਨਹੀਂ ਪੁੱਛਦੇ ਕਦੇ ਉਹਨਾਂ ਲਈ ਸਾਰੀ ਜ਼ਿੰਦਗੀ ਇਸਨੇ ਗਾਲ ਦਿੱਤੀ ਜਿਸਨੇ ਸਭ ਕੁਝ ਦਿੱਤਾ ਸੀ ਉਸਦਾ ਚੇਤਾ ਹੀ ਭੁਲਾ ਦਿੱਤਾ ਉਸਦਾ ਚੇਤਾ ਹੀ ਨਹੀਂ ਉਹਨਾਂ ਲਈ ਤਰਲੇ ਮਾਰਦਾ ਹੈ ਜਿਹੜੇ ਨਾਲ ਨਹੀਂ ਆਏ ਨਾਲ ਜਾਣਾ ਨਹੀਂ ਕਦੇ ਪੁੱਛਣਾ ਇਸ ਮਨ ਨੂੰ ਤੇਰਾ ਮਿੱਤਰ ਕੌਣ ਆ ਇੱਥੇ
ਇਸ ਨੂੰ ਪਾਤਸ਼ਾਹ ਬਾਰ ਬਾਰ ਕਹਿੰਦੇ ਨੇ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਫਿਰ ਇਹਨੂੰ ਆਪਣੇ ਕਿੱਦਾਂ ਲੱਗਦੇ? ਕਹਿੰਦਾ ਮੈਂ ਤਾਂ ਮਰ ਜਾਣਾ ਇਹਨਾਂ ਲਈ, ਮੈਂ ਤਾਂ ਮਿੱਠ ਜਾਣਾ ਮੇਰੇ ਆਖੋ ਸਤਨਾਮ। ਜਿਸ ਦਾ ਸਤਿਗੁਰ ਰੋਜ਼ ਪੜਾਵੇ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ ਤੁਝ ਕੋ ਸੌਪਤੇ ਕਿਆ ਲਾਗੈ ਮੇਰਾ। ਸੁਣ ਲੈਣਾ ਜੀ, ਅਬਾਦ ਪਾਤਸ਼ਾਹ ਕਹਿੰਦੇ ਮੇਰਾ ਤਾਂ ਇੱਥੇ ਕੁਝ ਵੀ ਨਹੀਂ। ਹੈਰਾਨੀ ਇਸ ਗੱਲ ਦੀ ਵੀ ਸਰੀਰ ਵੀ ਇਹਦਾ ਆਪਣਾ ਨਹੀਂ, ਬਾਕੀ ਤਾਂ ਗੱਲ ਹੀ ਛੱਡ ਦਿਓ। ਸਵਾਸ ਵੀ ਇਹਦੇ ਆਪਣੇ ਨਹੀਂ, ਇਹ ਤਾਂ ਉਧਾਰ ਹੀ ਲਈ ਫਿਰਦਾ ਸਭ ਕੁਝ। ਆ ਜਿਹੜੇ ਦਿਨ ਮਿਲੇ ਨੇ ਉਹ ਵੀ ਉਧਾਰ ਦੇ ਨੇ, ਜਿੰਨੀ ਆਰਜਾ ਮਿਲੀ ਉਹ ਵੀ ਉਧਾਰ ਦੀ ਆ। ਤਰਸ ਖਾਧਾ ਹੋਇਆ ਕਿਸੇ ਨੇ ਵੀ ਤੂੰ ਬੰਦਾ ਬਣ ਜਾ ਆਖੋ ਸਤਨਾਮ। ਗੁਰਮੁਖੋ ਤੁਸੀਂ ਕਦੇ ਦੇਖਿਆ ਕੋਈ ਮੱਝ ਜਾਂਦੀ ਹੋਵੇ, ਤੁਸੀਂ ਕਦੇ ਕਿਹਾ ਇਹ ਮੱਝ ਨਹੀਂ ਬਣਦੀ? ਤੁਸੀਂ ਕਦੇ ਕਿਹਾ ਘੋੜਾ ਜਾਂਦਾ ਹੋਵੇ, ਬਲਦ ਜਾਂਦਾ ਹੋਵੇ, ਤੂੰ ਬਲਦ ਨਹੀਂ ਬਣਦਾ? ਪਰ ਬੰਦੇ ਨੂੰ ਕਿਉਂ ਕਹਿੰਦੇ ਤੂੰ ਬੰਦਾ ਨਹੀਂ ਬਣਦਾ ਹੋਵੇ? ਆਖੋ ਸਤਨਾਮ। ਕਹੀਦਾ ਨਾ ਤੂੰ ਬੰਦਾ ਨਹੀਂ ਬਣਦਾ, ਦੇਖਣ ਨੂੰ ਤੇ ਬੰਦਾ ਲੱਗਦਾ ਪਰ ਇਹ ਬੰਦਾ ਹੈ ਨਹੀਂ, ਆਖੋ ਸਤਨਾਮ। ਅੰਦਰੋਂ ਇਹ ਬੰਦਾ ਨਹੀਂ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵੈ। ਆ ਦੇਖ ਕਹਿੰਦੇ ਬੰਦਾ ਦੁਨੀਆ ਤੋਂ ਚਲਾ ਜਾਏ ਕਿਸੇ ਕੰਮ ਨਹੀਂ ਆਉਂਦਾ, ਪਰ ਪਸ਼ੂ ਦਸ ਕਾਜ ਸਵਾਰਦਾ। ਆ ਦੇਖ ਉਹਦੀਆਂ ਹੱਡੀਆਂ ਦਾ ਢੇਰ ਬਣ ਜਾਂਦਾ, ਅਰੇ ਉਸਦੀ ਚਮੜੀ ਤੋਂ ਪਤਾ ਨਹੀਂ ਕੀ ਕੀ ਟੈਂਚੀ ਕੇਸ, ਬੈਲਟਾਂ, ਪਤਾ ਨਹੀਂ ਜੋੜੇ ਕੀ ਕੀ ਬਣਦਾ। ਤੇ ਮਾਲਕ ਕਹਿੰਦੇ ਨੇ ਦੇਖ ਤੇ ਬਾਜੀ ਲੈ ਗਏ, ਜਾਨਵਰ ਬਾਜੀ ਲੈ ਗਏ, ਤੂੰ ਰਹਿ ਗਿਆ ਆਖੋ ਸਤਨਾਮ। ਵਾਹਿਗੁਰੂ ਬੇਨਤੀ ਕਰ ਰਹੇ ਅਸੀਂ ਆਪ ਜੀ ਨੂੰ, ਮਨ ਪੀਵੇ ਸੁਣ ਸ਼ਬਦ ਵਿਚਾਰ। ਲਗਭਗ ਹਰ ਦਿਨ ਮਨ ਤੇ ਵਿਚਾਰ ਕਰੀਦੀ ਆ, ਕਿਉਂਕਿ ਸਤਿਗੁਰ ਸੌਦਾ ਤਨ ਨਾਲ ਨਹੀਂ ਕਰਦੇ ਕਦੀ, ਉਹ ਤੇ ਸੰਸਾਰ ਨੇ ਦਿੱਤਾ, ਸੰਸਾਰ ਨੇ ਲੈ ਜਾਣਾ। ਗੁਰਮੁਖੋ ਇਹ ਮਿੱਟੀ, ਇਹ ਮਿੱਟੀ ਤੋਂ ਆਏ ਅਸੀਂ। ਤਦੇ ਬਾਬਾ ਜੀ ਕਹਿੰਦੇ ਨੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਕੀ ਕਹਿੰਦੇ ਬਾਬਾ ਰਵਿਦਾਸ ਜੀ? ਕਹਿੰਦੇ ਦੇਖ ਮਿੱਟੀ ਦਾ ਪੁਤਲਾ ਕਿੱਦਾਂ ਨੱਚਦਾ, ਮਾਇਆ ਗਈ ਤੋ ਰੋਵਣ ਲੱਗਦਾ ਹੈ। ਆਖੋ ਸਤਨਾਮ। ਵਾਹਿਗੁਰੂ ਕਹਿੰਦਾ ਮਾਇਆ ਕਿਤੇ ਚਲ ਜਾਏ ਨਾ, ਉਹਨੂੰ ਗਿਣੀ ਜਾਂਦਾ, ਇੰਨੇ ਸੀ ਇੰਨੇ ਰਹਿ ਗਏ, ਕੱਲ ਨੂੰ ਕੀ ਹੋਊ। ਆਖੋ ਸਤਨਾਮ। ਵਾਹਿਗੁਰੂ ਇਹ ਇਹਨਾਂ ਪੰਨਾ ਘਟਤਾਂ ਵਿੱਚ ਹੀ ਇਸਨੇ ਸਾਰੀ ਉਮਰ ਕੱਢ ਦਿੱਤੀ। ਰੁਪਈਆਂ ਦੇ ਪਿੱਛੇ ਤਾਂ ਦੌੜ ਪਿਆ ਪਰ ਰੱਬ ਦਾ ਚੇਤਾ ਹੀ ਭੁਲਾ ਦਿੱਤਾ, ਉਸਦਾ ਚੇਤਾ ਹੀ ਨਹੀਂ ਆਇਆ ਆਖਰ ਤੱਕ। ਜਦੋਂ ਆਖਰ ਦੀ ਬਾਜੀ ਲੱਗਣ ਲੱਗੀ ਉਦੋਂ ਜਦ ਚੇਤਾ ਆ ਗਿਆ, ਉਹ ਤਾਂ ਕਬੀਰ ਸਾਹਿਬ ਕਹਿੰਦੇ ਹੁਣ ਤਾਂ ਸਮਾਂ ਬੀਤ ਗਿਆ। ਆਖੋ ਸਤਨਾਮ। ਵਾਹਿਗੁਰੂ ਤੇ ਪਾਤਸ਼ਾਹ ਕਹਿੰਦੇ ਨੇ ਮੈਂ ਸਿਮਰਨ ਕਿਉਂ ਕਰਦਾ। ਬਾਣੀ ਕੀ ਕਹਿ ਰਹੀ ਹੈ? ਹਰ ਪੇਖਣ ਕੋ ਸਿਮਰਤ ਮਨ ਮੇਰਾ। ਕਹਿੰਦੇ ਮੈਂ ਤੇ ਤਾਂ ਸਿਮਰਨ ਕਰਦਾ ਕਿਤੇ ਅਕਾਲ ਪੁਰਖ ਦੇ ਦਰਸ਼ਨ ਹੋ ਜਾਣ। ਇਹ ਕਹਿੰਦਾ ਮੈਂ 40 ਦਿਨ ਸੁਖਮ ਨਹੀਂ ਕੀਤੀ ਆ, ਕਾਕਾ ਬਾਹਰ ਚੱਲ ਜਾਏ। ਇੱਕ ਵਾਰੀ ਕਹਿ ਦਿਓ ਸਤਨਾਮ। ਵਾਹਿਗੁਰੂ ਇਹਦਾ ਹਾਲ ਦੇਖੋ, ਮੈਂ 40 ਦਿਨ ਜਪਜੀ ਸਾਹਿਬ ਕੀਤਾ, ਮੈਨੂੰ ਨੌਕਰੀ ਮਿਲ ਗਿਆ। ਇਹਨੂੰ ਤਾਂ ਪਤਾ ਹੀ ਨਹੀਂ ਮੰਗਦਾ ਕੀ ਹੈ, ਜਿਸ ਜਿਹੜਾ ਦਿੰਦਾ ਸਭ ਕੁਝ ਉਸਨੂੰ ਕਿਉਂ ਨਹੀਂ ਮੰਗ ਲੈਂਦਾ? ਇਹ ਪਦਾਰਥ ਹੀ ਕਿਉਂ ਮੰਗਦਾ, ਪਰਮਾਤਮਾ ਨੂੰ ਕਿਉਂ ਨਹੀਂ ਮੰਗਦਾ? ਇਹਦਾ ਕਾਰਨ ਕੀ ਹੈ? ਇਹ ਸੁੱਤਾ ਆ ਲੱਗਦਾ, ਇਸਨੂੰ ਸੋਝ ਹੀ ਨਹੀਂ ਅਸਲ ਚ। ਸੁੱਤੇ ਬੰਦੇ ਨੂੰ ਨਹੀਂ ਪਤਾ ਉਸਦੇ ਨੇੜੇ ਸੱਪ ਬੈਠਾ ਕੇ ਮਠਿਆਈ ਪਈ ਆ। ਜਿਸ ਦਿਨ ਅੱਖ ਖੁੱਲਦੀ ਉਸ ਦਿਨ ਪਤਾ ਲੱਗਦਾ ਉਹ ਇਹ ਤਾਂ ਸੱਪ ਆ ਨੇੜੇ, ਇਹ ਤਾਂ ਸਵੀਟ ਪਈ ਆ। ਆ ਜਿਹੜਾ ਸਰੀਰ ਆ ਨਾ ਗੁਰਮੁਖੋ, ਆ ਤੁਸੀਂ ਕਦੇ ਦੇਖਿਆ ਹੋਣਾ, ਤੁਸੀਂ ਕਦੇ ਕਦੇ ਮਠਿਆਈ ਲਿਆਉਂਦੇ ਹੋ, ਸ਼ਾਇਦ ਸੌਖੀ ਉਦਾਹਰਣ ਨਾਲ ਪਤਾ ਲੱਗ ਜਾਏ। ਸੌਖੀ ਮਠਿਆਈ ਤੁਸੀਂ ਲਿਆਉਂਦੇ ਹੋ ਨਾ, ਕਿੰਨਾ ਡੱਬੇ ਨੂੰ ਸੰਭਾਲ ਕੇ ਰੱਖਦੇ, ਔਰ ਜਿਹੜਾ ਦੁਕਾਨਦਾਰ ਆ
ਉਹ ਤੁਹਾਨੂੰ ਉਹ ਡੱਬਾ ਵੀ ਮਠਿਆਈ ਦੇ ਮੁੱਲ ਦੇ ਹਿਸਾਬ ਨਾਲ ਦਿੰਦਾ, ਡੱਬਾ ਵਿੱਚ ਰੱਖ ਕੇ ਤੋਲ ਕੇ ਦਿੰਦਾ। ਜੇ 200 ਰੁਪਏ ਕਿਲੋ ਦੀ ਮਠਿਆਈ ਹੈ ਤੇ ਉਹ 200 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਡੱਬਾ ਵੀ ਵਿਕ ਗਿਆ। ਪਰ ਇਹ ਖਿਆਲ ਰੱਖਣਾ, ਜਦ ਤੱਕ ਉਹਦੇ ਵਿੱਚ ਮਠਿਆਈ ਪਈ ਆ ਉਦੋਂ ਤੱਕ ਉਹ ਡੱਬਾ ਵੀ ਜਿਹੜਾ ਨਾ ਤੁਹਾਡੇ ਫਰਿੱਜ ਵਿੱਚ ਹੋਏਗਾ ਜਾਂ ਸਮਾਲ ਦੀ ਜਗ੍ਹਾ 'ਤੇ ਹੋਏਗਾ। ਜਿਉਂ ਹੀ ਤੁਸੀਂ ਮਠਿਆਈ ਖਾਧੀ ਨਹੀਂ, ਉਹ ਡੱਬਾ ਚੱਕ ਕੇ ਤੁਸੀਂ ਡਸਟਬਿਨ ਵਿੱਚ ਸੁੱਟ ਦਿੰਦੇ ਹੋ, ਢੇਰ 'ਤੇ ਸੁੱਟ ਦਿੰਦੇ ਹੋ। ਖਿਆਲ ਰੱਖਣਾ, ਜਿਸ ਦਿਨ ਸਵਾਸ ਨਿਕਲ ਗਿਆ ਤੁਹਾਨੂੰ ਵੀ ਸ਼ਮਸ਼ਾਨ ਘਾਟ 'ਚ ਇਹਨਾਂ ਨੇ ਸੁੱਟ ਦੇਣਾ। ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ। ਆ ਜਿਹੜਾ ਖਾਲੀ ਡੱਬਾ ਸਵਾਰਦੇ ਫਿਰਦੇ ਹੋ ਨਾ ਰੋਜ਼, 100-100 ਕਰੀਮਾਂ ਰੱਖੀਆਂ ਆ, ਸਾਬਣ ਰੱਖੇ ਨੇ, ਇਹ ਸ਼ਾਮ ਨਹੀਂ ਪੈਣ ਦਿੰਦੇ। ਯਾਦ ਰੱਖਿਓ ਸਾਡੀ ਗੱਲ, ਗੁਰੂ ਦੀ ਹਜ਼ੂਰੀ 'ਚ ਕਹਿਣਾ ਕੋਈ ਮੁੱਲ ਨਹੀਂ। ਇਸ ਦਾ ਉਦੋਂ ਤੱਕ ਹੀ ਮੁੱਲ ਹੈ ਜਦ ਤੱਕ ਅੰਦਰ ਇਹ ਕੋਈ ਬੈਠਾ ਬੋਲਦਾ, ਕੋਈ ਕਹਿੰਦਾ, ਕੋਈ ਵਾਰ ਵਾਰ ਇਸ ਨੂੰ ਕਹਿੰਦਾ। ਮੈਂ ਔਰ ਮੇਰਾ ਯਾਰ ਇੱਕ ਹੀ ਬਸਤੀ ਮੇਂ ਰਹਿਤੇ ਹੈ। ਓਹੋ, ਖੁਦਾ ਕੀ ਕੁਦਰਤ ਹੈ ਯਾਰੋ, ਖੁਦਾ ਕਾ ਸਿਤਮ ਹੈ ਯਾਰੋ, ਮਿਲਨੇ ਕੋ ਤਰਸਤੇ ਹੈ। ਕਹਿੰਦੇ ਰੱਬ ਵੀ ਅੰਦਰ ਬੈਠਾ ਤੇ ਤੂੰ ਵੀ ਅੰਦਰ ਇਹਦੇ ਬੈਠਾ। ਹੈਰਾਨੀ ਇਸ ਗੱਲ ਦੀ ਆ ਵੀ ਦੋਨੋਂ ਇਕੱਠੇ ਰਹਿੰਦੇ ਨੇ, ਮੇਲ ਨਹੀਂ ਹੋ ਰਿਹਾ। ਆਖੋ ਸਤਨਾਮ ਵਾਹਿਗੁਰੂ। ਕਈ ਵਾਰੀ ਘਰ ਵਿੱਚ ਆਏ ਮਹਿਮਾਨ ਵੱਲ ਵੀ ਤਾਂ ਪਿੱਠ ਕਰ ਹੀ ਲਈਦੀ ਹੈ ਨਾ ਵੀ ਮੈਂ ਨਹੀਂ ਇਹਨੂੰ ਬੁਲਾਉਣਾ, ਇਹ ਮੇਰੇ ਘਰ ਕਿਉਂ ਆ ਗਿਆ। ਕਿਤੇ ਇੰਨਾ ਹੀ ਤਾਂ ਨਹੀਂ ਰੱਬ ਤੋਂ ਤੰਗ ਹੋ ਗਿਆ ਵੀ ਪਿੱਠ ਕੀਤੀ ਹੋਈ ਆ, ਰੱਬ ਨੂੰ ਬੁਲਾਉਣਾ ਹੀ ਨਹੀਂ, ਬਾਕੀ ਬੁਲਾਉਣ ਵਾਲੇ ਬਹੁਤ ਨੇ। ਪੁੱਛੋ ਤੇ ਸਹੀ ਜਰਾ, ਕਦੇ ਨਹੀਂ ਐਸਾ ਹੋ ਸਕਦਾ ਜਿਹਨਾਂ ਨੇ ਕਦੇ ਉਸਦੀ ਝਲਕ ਦੇਖੀ। ਪਾਤਸ਼ਾਹ ਕਹਿੰਦੇ ਸਾਧੂ ਧੂਰ ਪੁਨੀਤ ਕਰੀ, ਆ ਦੇਖ ਸਾਧੂ ਦੀ ਧੂੜੀ ਨੇ ਪਵਿੱਤਰ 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 ਤਿੰਨ ਵਾਰੀ ਕਹੀਏ ਤੇ ਪੁਨੀਤ ਹੁੰਦਾ। ਕਿਸੇ ਚੀਜ਼ ਨੂੰ ਤਿੰਨ ਵਾਰੀ ਪਿਓਰੀਫਾਈ ਕਰੀਏ ਉਹਨੂੰ ਪੁਨੀਤ ਬਾਣੀ ਨੇ ਕਿਹਾ। ਕਹਿੰਦੇ ਰੱਬ ਦੇ ਪਿਆਰਿਆਂ ਦੀ ਧੂੜ ਨੇ ਪੁਨੀਤ ਕਰ ਦਿੱਤੇ, ਪਵਿੱਤਰ ਕਰ ਦਿੱਤੇ, ਨਿਰਮਲ ਕਰ ਦਿੱਤੇ ਹੋਏ ਦੁਨੀਆਂ ਦੇ ਲੋਕੋ। ਆਹ ਜਿੱਥੇ ਜਿੰਨੇ ਤੁਸੀਂ ਬੈਠੇ ਹੋ ਨਾ, ਇਸ ਨੂੰ ਸਤਿਗੁਰ ਸਾਧ ਸੰਗਤ ਕਹਿੰਦੇ ਨੇ। ਫਿਰ ਬੇਨਤੀ ਸੁਣਨੀ, ਜਿੰਨੇ ਅਸੀਂ ਬੈਠੇ ਹਾਂ, ਜਿਉਂ ਹੀ ਆਪ ਜੀ ਉਹ ਗੇਟ 'ਚੋਂ ਲੰਘੇ ਹੋ ਨਾ, ਸੇਵਾਦਾਰ ਖੜੇ ਨੇ ਤੁਹਾਨੂੰ ਹੱਥ ਜੋੜਦੇ ਨੇ, ਸਾਧ ਸੰਗਤ ਜੀ ਜਲ ਛਕੋਗੇ? ਸਾਧ ਸੰਗਤ ਜੀ ਪਹਿਲਾਂ ਪ੍ਰਸ਼ਾਦਾ ਛਕ ਲਓ, ਸਾਧ ਸੰਗਤ ਜੀ ਜੋੜਿਆਂ ਦੀ ਸੇਵਾ ਦਿਓਗੇ? ਬੰਦਾ ਭਾਵੇਂ ਬੇਈਮਾਨ ਹੋਵੇ, ਚੋਰ ਹੋਵੇ, ਜੁਆਰੀਆ ਹੋਵੇ, ਠੱਗ ਹੋਵੇ, ਸਮੈਕੀਆ ਹੋਵੇ, ਜਿਉਂ ਹੀ ਤੁਸੀਂ ਗੁਰੂ ਦਰਬਾਰ ਦੇ ਗੇਟ 'ਤੇ ਆਏ, ਐਡੀ ਵੱਡੀ ਬਖਸ਼ਿਸ਼ ਕਲਗੀਆਂ ਵਾਲੇ ਦੀ, ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਤੁਹਾਨੂੰ ਸਾਧ ਬਣਾ ਦਿੱਤਾ। ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ। ਤੁਸੀਂ ਹੋਰ ਕੀ ਚਾਹੁੰਦੇ ਹੋ? ਬਗੈਰ ਸਿਮਰਨ ਤੋਂ, ਬਗੈਰ ਕੁਝ ਕਰਨ ਤੋਂ, ਤੁਹਾਡੇ ਸਾਡੇ ਔਗਣ ਨਹੀਂ ਦੇਖੇ ਤੇ ਸਤਿਗੁਰ ਕਹਿੰਦੇ ਸਾਧ ਸੰਗਤ ਆਈ ਆ, ਸਾਧ ਸੰਗਤ ਵੈਕੁੰਠ ਆਏ ਆ। ਵੈਕੁੰਠ ਹੈ ਜਿੱਥੇ ਤੁਸੀਂ ਬੈਠੇ ਹੋ। ਕੀ ਕਹਿੰਦੇ ਨੇ? ਕਹਿੰਦੇ ਮਨ ਕੇ ਬੇਕਾਰ ਮਿਟੇ ਪ੍ਰਭ ਸਿਮਰਤ, ਜਨਮ ਜਨਮ ਕੀ ਮੈਲ ਹਰੀ। ਸਿਮਰਨ ਕਰਦੇ ਕਰਦੇ ਜਨਮ ਜਨਮੰਤਰਾਂ ਦਾ ਜਿਹੜੇ ਪਾਪ ਸੀ ਮਿਟ ਗਏ। ਅਸਲ 'ਚ ਸਿਮਰਨ ਬਹੁਤ ਕਠਿਨ ਹੈ, ਕੋਈ ਇੰਨੀ ਸੌਖੀ ਗੱਲ ਨਹੀਂ। ਮਨ ਦਾ ਟਿਕਾਉਣਾ ਕੋਈ ਇੰਨਾ ਸੌਖਾ ਨਹੀਂ। ਪੜੋਗੇ ਇੱਕ ਪੰਕਤੀ? ਮਨ ਮੇਰੇ, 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 ਮਨ ਮੇਰੇ।
ਕਹਿੰਦੇ ਮਨ ਮੇਰੇ ਕਰ ਤੈਨੂੰ ਸਲਾਹੇ। ਇਹ ਸਿਫਤ ਕਰਨੀ ਹੈ ਅਕਾਲ ਪੁਰਖ ਦੀ, ਕਰ ਆਪਣੇ ਸਤਿਗੁਰ ਦੀ ਵਡਿਆਈ ਕਰ। ਸਾਡੀ ਤਾਂ ਹਾਲਤ ਇੰਨੀ ਦਰਦਨਾਕ ਹੋ ਗਈ, ਗੁੱਸਾ ਨਾ ਕਰਿਓ, ਤੁਹਾਡਾ ਬੱਚਾ ਹਾਂ, ਕੋਈ ਸਾਧ ਸੰਤ ਬਾਬਾ ਨਹੀਂ, ਇੱਥੇ ਤੱਕ ਦਰਦਨਾਕ ਹਾਲਤ ਹੋ ਗਈ, ਹਾਲਤ ਹੋ ਗਈ। ਘੜਾ ਘੜਾ ਸ਼ਰਾਬ ਦਾ ਪੀਂਦੇ ਆ, ਕਹਿੰਦੇ ਗੁਰਮੁਖ ਆ ਗਏ। ਆਖੋ ਸਤਨਾਮ ਵਾਹਿਗੁਰੂ। ਘੜਾ ਘੜਾ ਸ਼ਰਾਬ ਦਾ ਪੀਂਦੇ ਗੁਰਮੁਖ ਕਹਿੰਦੇ ਆ ਰਹੇ ਆ, ਤੇ ਬਾਣੀ ਨੇ ਚਾਰ ਲਈ ਗੁਰਮੁਖ ਸ਼ਬਦ ਵਰਤਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਧੰਨ ਗੁਰੂ ਨਾਨਕ ਸਾਹਿਬ ਜੀ ਲਈ ਇਹ ਸ਼ਬਦ ਪ੍ਰਯੋਗ ਕੀਤਾ, ਕਬੀਰ ਸਾਹਿਬ ਲਈ ਗੁਰਮੁਖ ਸ਼ਬਦ ਪ੍ਰਯੋਗ ਕੀਤਾ, ਪ੍ਰਹਲਾਦ ਭਗਤ ਲਈ ਗੁਰਮੁਖ ਸ਼ਬਦ ਪ੍ਰਯੋਗ ਕੀਤਾ, ਇਹ ਸ਼ਰਾਬੀਆਂ ਨੂੰ ਗੁਰਮੁਖ ਕਹੀ ਜਾਂਦਾ, ਦੇਖੋ ਇਹਦਾ ਹਾਲ। ਫਿਰ ਕਹਿੰਦਾ ਜੀ ਚੈਨ ਹੈ ਨਹੀਂ, ਸ਼ਾਂਤੀ ਹੈ ਨਹੀਂ, ਸੁੱਖ ਖੰਭ ਲਾ ਕੇ ਉੱਡ ਗਏ। ਉਣ ਕਿੱਦਾਂ ਨਾ, ਗੁਰੂ ਦਾ ਨਾਂ ਤੇ ਤੂੰ ਬਚਨ ਸੁਣਦਾ ਹੀ ਆ, ਕਮਾਉਣਾ ਤਾਂ ਅਗਲੀ ਗੱਲ ਆ, ਕਮਾਉਣਾ ਤੇ ਦੂਰ ਦੀਆਂ ਗੱਲਾਂ ਨੇ। ਬਹੁਤ ਔਖਾ ਨਾ, ਆਖੋ ਸਤਨਾਮ। ਵਾਹਿਗੁਰੂ। ਅਸਲ 'ਚ ਜਿਹੜੇ ਸਤਿਗੁਰ ਦਾ ਇੱਕ ਵਾਰੀ ਸਤਿਗੁਰ ਦੇ ਹੋ ਜਾਂਦੇ ਨੇ, ਕੋਈ ਬੜਾ ਵੱਡਾ ਨਗਰ ਸੀ, ਉੱਥੇ ਇੱਕ ਚੌਧਰੀ ਸਾਹਿਬ ਦਾ ਵੱਡਾ ਦਰਵਾਜ਼ਾ ਸੀ, ਬੰਦ ਸੀ, ਕਿਸੇ ਨੇ ਦਰਵਾਜ਼ਾ ਖਟਖਟਾਇਆ। ਜਦੋਂ ਦਰਵਾਜ਼ਾ ਖੋਲ੍ਹਿਆ, ਇਸ ਸੱਜਣ ਨੇ ਇੱਕ ਮੱਝ ਫੜੀ ਹੋਈ, ਉਸਦਾ ਸੰਗਲ ਫੜਿਆ ਹੋਇਆ, ਅੰਦਰ ਲਿਆ ਕੇ ਉਸਦੇ ਬੰਨ੍ਹ ਦਿੱਤਾ, ਅਤੇ ਇੱਕ ਥੈਲੀ ਪੈਸਿਆਂ ਦੀ ਉਸਨੇ ਲਿਆਂਦੀ। ਉਹ ਚੌਧਰੀ ਪੁੱਛਦਾ, ਤੂੰ ਇਹ ਮੱਝ ਕਿਸ ਦੀ ਲਿਆਇਆ ਅਤੇ ਪੈਸੇ ਕਾਹਦੇ ਲਈ ਲਿਆਇਆ? ਉਹ ਕਹਿੰਦੇ, 8 ਸਾਲ ਪਹਿਲਾਂ ਚੌਧਰੀ ਸਾਹਿਬ ਤੁਹਾਡੀ ਇੱਕ ਮੱਝ ਚੋਰੀ ਹੋਈ ਸੀ। ਕਿਰਪਾ ਕਰਿਓ ਜਰਾ ਸੁਣਿਓ, ਸਮਾਂ ਵੀ ਹੋ ਚੱਲਾ। ਤੁਹਾਡੀ 8 ਸਾਲ ਪਹਿਲਾਂ ਇੱਕ ਮੱਝ ਚੋਰੀ ਹੋਈ ਸੀ? ਕਹਿੰਦੇ ਹਾਂ, ਹੋਈ ਤਾਂ ਸੀ। ਕਹਿੰਦੇ ਉਹ ਚੋਰ ਮੈਂ ਹੀ ਹਾਂ, ਇਹੀ ਤੁਹਾਡੀ ਮੱਝ ਆ, ਇਹ ਮੈਂ ਵਾਪਸ ਕਰਨਾ ਆ ਤੁਹਾਨੂੰ। ਆਖੋ ਸਤਨਾਮ। ਵਾਹਿਗੁਰੂ। ਮੈਂ ਤੁਹਾਨੂੰ ਵਾਪਸ ਕਰਨ ਆਇਆ ਇਹ ਮੱਝ। ਕਹਿੰਦੇ ਇਹ ਤਾਂ ਮੰਨ ਲਿਆ, ਮੱਝ ਤੂੰ ਵਾਪਸ ਕਰਨਾ ਆ, ਆ ਥੈਲੀ ਮੋਹਰਾਂ ਦੀ ਕਾਹਦੇ ਲਈ ਦੇਣ ਲੱਗਾ? ਕਹਿੰਦੇ ਮੈਂ 8 ਸਾਲ ਇਹ ਤੁਹਾਡੀ ਮੱਝ ਦਾ ਦੁੱਧ ਪੀਂਦਾ ਰਿਹਾ, ਉਹਦਾ ਮੁੱਲ ਮੈਂ ਸਾਰਾ ਬਣਾਇਆ, ਹਿਸਾਬ ਕੀਤਾ, ਉਹਨਾਂ ਵਾਪਸ ਕਰਨ ਆਇਆ। ਕਹਿੰਦੇ ਹੱਦ ਹੋ ਗਈ, ਹੋਵੇ ਚੋਰ ਮੱਝ ਵਾਪਸ ਲਿਆਵੇ 8 ਸਾਲਾਂ ਦੀ, ਉਹ ਜਿਹੜਾ ਉਸਨੇ ਸੇਵਾ ਕੀਤੀ ਪਰਿਵਾਰ ਦੀ, ਉਹਦੇ ਪੈਸੇ ਦੇ ਕੇ ਜਾਵੇ, ਇਹ ਕਾਰਨ ਕੀ ਆ? ਕਹਿੰਦੇ ਮੈਂ ਕੱਲ ਧੰਨ ਗੁਰੂ ਅਮਰਦਾਸ ਜੀ ਦੇ ਪਾਸ ਗਿਆ ਸੀ, ਉਹਨਾਂ ਨੇ ਮੈਨੂੰ ਚਰਨ ਪੌਲ ਦੇ ਕੇ ਆਪਣਾ ਸਿੱਖ ਬਣਾ ਲਿਆ, ਤੇ ਪਾਤਸ਼ਾਹ ਕਹਿੰਦੇ ਸੀ ਅੱਜ ਤੋਂ ਬਾਅਦ ਕੋਈ ਠੱਗੀ ਠੋਰੀ ਝੂਠ ਲੈਣ ਦੇਣ
ਗਲਤ ਨਹੀਂ ਕਰਨਾ, ਆਖੋ ਸਤਨਾਮ। ਵਾਹਿਗੁਰੂ ਜਿਹੜੇ ਇੱਕ ਵਾਰੀ ਦਰਸ਼ਨ ਕਰ ਲੈਂਦੇ ਨੇ ਉਹਨਾਂ ਦੇ ਜੀਵਨ ਬਦਲ ਜਾਂਦੇ ਨੇ ਗੁਰਮੁਖੋ। ਅਸੀਂ ਤਾਂ ਸਾਰੀ ਉਮਰ ਮੱਥਾ ਵੀ ਟੇਕੀ ਜਾਂਦੇ ਹਾਂ ਅਤੇ ਜੀਵਨ ਵਿੱਚ ਕੋਈ ਫਰਕ ਵੀ ਨਹੀਂ ਪੈਂਦਾ। ਵਰਦੀ ਬਦਲ ਬਦਲ ਦੇਖਦਾ ਬੰਦਗੀ ਨਹੀਂ ਕਰਦਾ, ਆਖੋ ਸਤਨਾਮ। ਵਾਹਿਗੁਰੂ ਜ਼ਿੰਦਗੀ ਬਿਨ ਬੰਦਗੀ ਸ਼ਰਮਿੰਦਗੀ, ਕੀ ਲਾਭ ਆ ਇਸ ਜ਼ਿੰਦਗੀ ਦਾ? ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਹੈਰਾਨੀ ਦੀ ਗੱਲ ਨਹੀਂ, ਅੱਖੀਂ ਦੇਖਿਆ ਅਸੀਂ ਕਿਸੇ ਨੇ ਆਪਣੀ ਬੱਚੀ ਨੂੰ ਨਾ ਉਹਦਾ ਰਿਸ਼ਤਾ ਕਰਕੇ ਆਇਆ, ਅਸੀਂ ਪੁੱਛਿਆ ਵੀ ਲੜਕਾ ਕੀ ਕੰਮ ਕਰਦਾ? ਕਹਿੰਦੇ ਨੌਕਰੀ ਕਰਦਾ। ਕਿੰਨੀ ਕੁ ਤਨਖਾਹ ਆ? ਕਹਿੰਦੇ ਤਨਖਾਹ ਤਾਂ ਥੋੜ੍ਹੀ ਆ ਪਰ ਉੱਪਰੋਂ ਵਧੀਆ ਬਣ ਜਾਂਦੇ। ਆਖੋ ਸਤਨਾਮ। ਵਾਹਿਗੁਰੂ ਤਨਖਾਹ ਥੋੜ੍ਹੀ ਆ ਪਰ ਉੱਪਰੋਂ ਵਧੀਆ ਬਣ ਜਾਂਦੇ ਆ। ਹੁਣ ਇਹ ਸ਼ਾਂਤੀ ਕਿੱਥੋਂ ਲੱਭਦਾ? ਸਤਿਗੁਰ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਅਮਰਦਾਰ ਨਾ ਖਾਏ। ਸਤਿਗੁਰ ਰੋਕਦੇ ਨੇ, ਮਿਹਨਤ ਕਮਾਈ ਜਿੰਨੀ ਮਰਜ਼ੀ ਕਰ ਲੈ ਪਰ ਉਹਦੀ ਵੀ ਤਾਂ ਕੋਈ ਸੀਮਾ ਆ, ਉੱਥੇ ਵੀ ਕਿਤੇ ਲਾਈਨ ਵਾ। ਨਿਤਨੇਮ ਲਈ ਤੇਰਾ ਸਮਾਂ ਨਹੀਂ ਰਿਹਾ, ਅੰਮ੍ਰਿਤ ਵੇਲੇ ਉੱਠਣ ਲਈ ਤੇਰੇ ਕੋਲ ਸਮਾਂ ਹੈ ਨਹੀਂ, ਗੁਰਦੁਆਰਾ ਸਾਹਿਬ ਜਾਣ ਲਈ ਸਤਿਗੁਰ ਦੇ ਦਰਸ਼ਨਾਂ ਲਈ ਤੇਰੇ ਕੋਲ ਸਮਾਂ ਨਹੀਂ। ਪੁੱਛ ਤਾਂ ਸਹੀ ਕਿੱਥੇ ਗੁਆਚਿਆ ਫਿਰਦਾ? ਪੁੱਛ ਤੇ ਪੁੱਛ ਕੇ ਆਇਓ ਕੱਲ੍ਹ ਨੂੰ ਮਨ ਦੀ, ਅਗਲੀ ਗੱਲ ਕੱਲ੍ਹ ਕਰਾਂਗੇ। ਇਸ ਮਨ ਨੂੰ ਪੁੱਛ ਕੇ ਆਓ ਵੀ ਗੁਆਚੇ ਕਿੱਥੇ ਫਿਰਦੇ ਅਸੀਂ, ਦੱਸੋ ਤੁਸੀਂ ਅੱਜ ਤੱਕ ਜੀਵਨ ਜਿੰਨਾ ਬੀਤਿਆ ਉਹਦੇ 'ਚ ਲਾਭ ਕੀ ਹੋਇਆ ਦੱਸੋਗੇ? ਕਦੇ ਦੇਖਿਆ ਦੀਵਾਲੀ ਵਾਲੇ ਦਿਨ ਦੁਕਾਨਦਾਰ ਪੁਰਾਣੇ ਸਾਲ ਦਾ ਹਿਸਾਬ ਕਰਕੇ ਦੇਖਦੇ ਨੇ ਵੀ ਕਿੰਨਾ ਲਾਭ ਹੋਇਆ ਕਿੰਨੀ ਹਾਨੀ ਹੋਈ? ਜ਼ਿਮੀਂਦਾਰ ਸਿਆਣਾ ਫਸਲ ਤੋਂ ਬਾਅਦ ਆਪਣਾ ਹਿਸਾਬ ਕਿਤਾਬ ਕਰਦਾ ਕਿ ਬਚਿਆ ਵੀ ਕਿ ਨਹੀਂ, ਕਿ ਘਾਟੇ 'ਚ ਗਏ। ਕਦੇ ਤੁਸੀਂ ਵੀ ਜ਼ਿੰਦਗੀ ਦਾ ਹਿਸਾਬ ਕੀਤਾ ਵੀ ਇੰਨਾ ਜੀਵਨ ਬੀਤ ਗਿਆ, ਦੱਸ ਲਾਭ ਕੀ ਹੋਇਆ? ਕਹਿ ਤਾਂ ਖੱਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਪਾਤਸ਼ਾਹ ਕਹਿੰਦੇ ਨੇ ਇੱਕ ਦਿਨ ਤੈਨੂੰ ਸੱਦ ਲੈਣਾ, ਫਿਰ ਪੁੱਛਣਗੇ ਤੂੰ ਦੱਸ ਖੱਟ ਕੇ ਕੀ ਆਇਆ, ਗੁਆ ਕੇ ਕੀ ਆਇਆ? ਇਹ ਸਤਿਗੁਰ ਕਹਿ ਰਹੇ ਨੇ, ਕਿਆ ਤੈਂ ਖੱਟਿਆ ਕਹਾਂ ਗੁਆਇਆ, ਇਹ ਦੱਸੇਗਾ ਗੁਆ ਕੇ ਕਿੱਥੇ ਆ ਗਿਆ, ਕੌਣ ਨੇ ਤੈਨੂੰ ਲੁੱਟਣ ਵਾਲੇ ਇਹ ਦੱਸ। ਖਿਆਲ ਰੱਖਣਾ ਘੜੀ ਘੜੀ ਕਾ ਲੇਖਾ ਮੰਗ ਹੈ, ਉੱਥੇ ਲਿਹਾਜ਼ ਕੋਈ ਨਹੀਂ। ਮੈਂ ਬੇਨਤੀ ਕਰਦਾ, ਕੱਲ ਵੀ ਮੈਂ ਇਹੀ ਗੱਲ ਕਹੀ ਸੀ, ਬੇਨਤੀ ਕੀਤੀ ਸੀ, ਉਹਦੀ ਤੱਕੜੀ ਜਿਹੜੀ ਆ ਨਾ ਉਹ ਘੱਟ ਵੱਧ ਨਹੀਂ ਤੋਲਦੀ, ਉਹ ਬੇਪਰਵਾਹ ਆ, ਸਾਡੇ ਮੰਗਰ ਲਾਪਰਵਾਹ ਨਹੀਂ। ਅਸੀਂ ਲਾਪਰਵਾਹ ਹਾਂ, ਜ਼ਿੰਦਗੀ ਲਾਪਰਵਾਹੀ 'ਚ ਹੀ ਕੱਢ ਦਿੱਤੀ। ਪਰ ਮਾਲਕ ਫਿਰ ਕਹਿੰਦੇ ਨੇ ਹਰ ਪੇਖਣ ਕੋ ਸਿਮਰਤ ਮਨ ਮੇਰਾ, ਮੇਰੇ ਮਨ ਦੇ ਅੰਦਰ ਚਾਹ ਹੋ ਗਿਆ, ਹੁਣ ਮਨ ਮੇਰਾ ਪਰਮਾਤਮਾ ਨੂੰ ਯਾਦ ਕਰਦਾ ਸਿਮਰਨ ਕਰਦਾ। ਇੱਕ ਹੋਰ ਬੇਨਤੀ ਕਰ ਚੱਲਾ, ਸਤਿਗੁਰ ਕਹਿੰਦੇ ਨੇ ਸਿਮਰਨ ਸੇ ਸੁਖ ਹੋਤ ਹੈ ਸਿਮਰਨ ਸੇ ਦੁੱਖ ਜਾਏ, ਸਿਮਰਨ ਕਰਨ ਨਾਲ ਸੁਖ ਮਿਲਦਾ। ਪਰ ਕਿਹਦੇ ਨਾਲ, ਕਿਹਦੇ ਨਾਲ ਹੋਣਾ, ਕਿਹਨਾਂ ਨਾਲ ਬੈਠਾਂਗੇ? ਸਾਧ ਸੰਗਤ 'ਚ ਆ ਕੇ ਬੈਠਾਂਗੇ, ਸਤਿਗੁਰ ਦੇ ਦਰਸ਼ਨ ਦੀਦਾਰੇ ਕਰਾਂਗੇ, ਬਾਣੀ ਸੁਣਾਂਗੇ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ। ਸਾਰੇ ਤੁਸੀਂ ਦੱਸੋਗੇ ਸਾਰੇ ਕਿੰਨੇ ਅੰਮ੍ਰਿਤ ਨੇ? ਕੱਲ੍ਹ ਨੂੰ ਪਤਾ ਕਰਕੇ ਆਉਣਾ ਵਿੱਚ ਬਾਣੀ ਅੰਮ੍ਰਿਤ ਸਾਰੇ ਕਿੰਨੇ ਨੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ, ਜ਼ਹਿਰ ਹੋਇਆ ਜੀਵਨ ਪਾਤਸ਼ਾਹ ਅੰਮ੍ਰਿਤਮਈ ਬਣਾ ਦਿੰਦੇ ਨੇ। ਓਏ ਗੁਰਮੁਖੋ, ਅੰਮ੍ਰਿਤ ਵਰਗੀਆਂ ਅੱਖਾਂ ਬਣਾ ਦਿੰਦੇ ਨੇ ਸਤਿਗੁਰ ਜਿਹੜੇ ਦੀਦਾਰ ਕਰਦੇ ਨੇ ਗੁਰਮੁਖ, ਜਿਹੜੇ ਬਾਣੀ ਸੁਣਦੇ ਨੇ, ਕੰਨ ਅੰਮ੍ਰਿਤ ਵਰਗੇ ਬਚਨ ਸੁਣਦੇ ਨੇ, ਰਸਨਾ ਅੰਮ੍ਰਿਤ ਵਰਗੇ ਬਚਨ ਬੋਲਦੀ ਆ। ਫਿਰ ਗੁਰੂ ਕਿਰਪਾ ਕਰੇ,
ਬੇਨਤੀ ਕਰ ਰਿਹਾ ਸੀ। ਆਸ ਪਿਆਸੀ ਚਿਤ ਵੋ ਦਿਨ ਰਹਿਣੀ, ਪਾਤਸ਼ਾਹ ਕਹਿੰਦੇ ਆਸ ਪਿਆਸੀ, ਅਜੇ ਆਸ ਲੱਗੀ ਹੋਈ ਆ, ਅਜੇ ਆਖਰੀ ਸਵਾਸ ਨਹੀਂ ਮੁੱਕਿਆ, ਦਿਨ ਰਹਿਣ ਦਿਨ ਰਾਤ ਆਸ ਰੱਖੀ ਹੋਈ ਹੈ ਦਾਤਾ, ਹੈ ਕੋਈ ਸੰਤ ਮਿਲਾਵੇ ਨੇਰਾ, ਮੈਂ ਬਾਣੀ ਬੋਲ ਰਿਹਾ ਜੀ, ਹੈ ਕੋਈ ਉਹਦਾ ਪਿਆਰਾ, ਹੈ ਕੋਈ ਪਹੁੰਚਿਆ ਹੋਇਆ, ਹੈ ਕੋਈ ਰੋਜ਼ ਰੋਜ਼ ਅਰਦਾਸ ਵਿੱਚ ਕਹੀਦਾ ਦਾਤਾ ਸਹੀ ਪਿਆਰੇ ਮੇਲੀ ਜਿਹਨਾਂ ਮਿਲਿਆ ਤੇਰਾ ਨਾਮ ਚਿਤਾ। ਤੁਸੀਂ ਕਦੇ ਦੇਖਿਆ ਹੋਣਾ ਸ਼ਰਾਬੀ ਅੱਗਿਓਂ ਆਉਂਦਾ ਹੋਵੇ ਸ਼ਰਾਬ ਯਾਦ ਆ ਜਾਂਦੀ ਆ, ਜੁਹਾਰੀ ਅੱਗਿਓਂ ਆਉਂਦਾ ਹੋਵੇ ਜੂਆ ਯਾਦ ਆ ਜਾਂਦਾ, ਚੋਰ ਅੱਗਿਓਂ ਆਉਂਦਾ ਹੋਵੇ ਚੋਰੀ ਯਾਦ ਆ ਜਾਂਦੀ ਆ, ਜੇ ਕਿਤੇ ਗੁਰਮੁਖ ਅੱਗਿਓਂ ਮਿਲ ਜਾਣ ਤੇ ਗੁਰੂ ਯਾਦ ਆ ਜਾਂਦਾ। ਆਖੋ ਸਤਨਾਮ ਵਾਹਿਗੁਰੂ। ਕਦੇ ਤੁਸੀਂ ਗੁਰਮੁਖਾਂ ਨੂੰ ਕਿਹਾ ਵੀ ਸਿਨਮੇ ਤੋਂ ਆਏ ਹੋ, ਕਦੇ ਕਿਹਾ ਠੇਕੇ ਤੋਂ ਆਏ ਹੋ? ਤੁਸੀਂ ਇਹ ਪੁੱਛਦੇ ਹੋ ਕਿਤੇ ਅੱਜ ਸਤਸੰਗ ਤੇ ਗਏ ਸੀ, ਅੱਜ ਗੁਰਮੁਖਾਂ ਨੂੰ ਕਿਤੇ ਸੰਤਾਂ ਮਹਾਂਪੁਰਸ਼ਾਂ ਨੂੰ ਮਿਲਣ ਗਏ ਸੀ, ਕਦੇ ਪੁੱਛਿਆ ਉਹਨਾਂ ਨੂੰ? ਜਿਹੋ ਜਿਹੀ ਸੰਗਤ ਕਰੋਗੇ ਉਹੋ ਜਿਹਾ ਜੀਵਨ ਬਣ ਜਾਂਦਾ ਗੁਰਮੁਖ। ਸੋ ਗਿਆਨੀ ਜੇ ਸਿਮਰੈ ਏਕ ਪਾਤਸ਼ਾਹ ਕਹਿੰਦੇ, ਉਹੀ ਗਿਆਨਵਾਨ ਹੈ ਜਿਹੜਾ ਇੱਕ ਨੂੰ ਸਿਮਰਦਾ ਹੈ, ਜਿਹਨੇ ਤੋਹੇ ਧਿਆਇਓ ਤਿੰਨੇ ਪੂਰਨ ਪ੍ਰਤਾਪ ਪਾਇਓ, ਸਰਵ ਤਨ ਧਾਮ ਫਲ ਫੂਲ ਸੋ ਫਲਤ ਹੈ ਪਾਤਸ਼ਾਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਜਿਸਨੇ ਵੀ ਦਾਤਾ ਤੈਨੂੰ ਧਿਆਇਆ, ਓਹੋ ਤਿੰਨ ਪੂਰਨ ਪ੍ਰਤਾਪ ਪਾਇਓ, ਉਹਨਾਂ ਦੀ ਜੈ ਜੈਕਾਰ ਹੋ ਗਈ ਜਿਹਨੂੰ ਤੂੰ ਸਾਰੀ ਜ਼ਿੰਦਗੀ ਤਰਸਦਾ ਰਿਹਾ। ਆਖੋ ਸਤਨਾਮ ਵਾਹਿਗੁਰੂ। ਸੋ ਗੁਰਮੁਖੋ ਸਮਾਂ ਲਗਭਗ ਸਮਾਪਤ ਹੈ, ਆਓ ਆਖਰੀ ਪੰਕਤੀਆਂ ਪੜ੍ਹੀਏ। ਸਾਰਿਆਂ ਨੇ ਨਾਲ ਪੰਕਤੀਆਂ ਬੋਲਣੀਆਂ। ਤੇਰਾ ਦੀਦਾਰ ਸਤਿਗੁਰ ਲਗਦਾ ਏ ਸਭ ਤੋਂ ਪਿਆਰਾ, ਤੇਰਾ ਦੀਦਾਰ ਸਤਿਗੁਰ ਲਗਦਾ ਏ ਸਭ ਤੋਂ ਪਿਆਰਾ, ਤੇਰਾ ਦੀਦਾਰ ਸਤਿਗੁਰ ਲਗਦਾ ਏ ਸਭ ਤੋਂ ਪਿਆਰਾ, ਦਰਸ਼ਨ ਬਿਨ ਰਹਿ ਨਹੀਂ ਸਕਦੇ ਜਗ ਵਿੱਚ ਨਹੀਂ ਹੋਰ ਸਹਾਰਾ, ਦਰਸ਼ਨ ਬਿਨ ਰਹਿ ਨਹੀਂ ਸਕਦੇ ਜਗ ਵਿੱਚ ਨਹੀਂ ਹੋਰ ਸਹਾਰਾ, ਦਰਸ਼ਨ ਬਿਨ ਰਹਿ ਨਹੀਂ ਸਕਦੇ ਜਗ ਵਿੱਚ ਨਹੀਂ ਹੋਰ ਸਹਾਰਾ, ਸੇਵਾ ਨਹੀਂ ਮਿਲਦੀ ਸਸਤੀ ਜਲਦਾ ਏ ਸਿਰ ਤੇ ਆਰਾ, ਸੇਵਾ ਨਹੀਂ ਮਿਲਣੀ ਸਸਤੀ ਜਲਦਾ ਏ ਸਿਰ ਤੇ ਆਰਾ, ਸੇਵਾ ਨਹੀਂ ਮਿਲਣੀ ਸਸਤੀ ਜਲਦਾ ਏ ਸਿਰ ਤੇ ਆਰਾ, ਸੂਲੀ ਤੇ ਚੜ ਕੇ ਬੋਲੇ ਆਖੇ ਸਿੱਖ ਗੁਰੂ ਪਿਆਰਾ, ਸੂਲੀ ਤੇ ਚੜ ਕੇ ਬੋਲੇ ਆਖੇ ਸਿੱਖ ਗੁਰੂ ਪਿਆਰਾ, ਤੇਰਾ ਦੀਦਾਰ ਸਤਿਗੁਰ ਲਗਦਾ ਏ ਸਭ ਤੋਂ ਪਿਆਰਾ, ਤੇਰਾ ਦੀਦਾਰ ਸਤਿਗੁਰ ਲਗਦਾ ਏ ਸਭ ਤੋਂ ਪਿਆਰਾ। ਦਰਸ਼ਨ ਬਿਨ ਰਹਿ ਨਹੀਂ ਸਕਦੇ, ਇਹ ਗੁਰਮੁਖਾਂ ਦੀ ਅਵਸਥਾ ਜੀ, ਜੱਗ ਵਿੱਚ ਨਹੀਂ ਹੋਰ ਸਹਾਰਾ, ਦਾਤਾ ਤੇਰੇ ਤੋਂ ਬਗੈਰ ਸਾਡਾ ਕੋਈ ਹੈ ਹੀ ਨਹੀਂ। ਆਖੋ ਸਤਨਾਮ ਵਾਹਿਗੁਰੂ। ਲੋਕ ਕੁਟੰਬ ਸਭ ਤੇ ਤੋਰੈ ਤੋ ਆਪੇ ਵਿਹੜੀ ਆਵੇ ਹੋ, ਸਾਰਿਆਂ ਨਾਲੋਂ ਟੁੱਟਦੀ ਨਹੀਂ, ਇਹ ਤਾਂ ਕਿਸੇ ਨਾਲ ਵੀ ਤੋੜਨ ਨੂੰ ਤਿਆਰ ਨਹੀਂ, ਤਾਂ ਇਹਦਾ ਸਰੀਰ ਨਾਲ ਆਪਣੇ ਸਰੀਰ ਨਾਲ ਹੀ ਮੋਹ ਇੰਨਾ ਉਹਨੂੰ ਪੋਚਦਾ ਪੋਚਦਾ ਹੀ ਇਹ ਆਪ ਵੀ ਨਿਕੰਮਾ ਹੋ ਗਿਆ। ਆਖੋ ਸਤਨਾਮ ਵਾਹਿਗੁਰੂ। ਅੰਮ੍ਰਿਤ ਛਕੀਏ ਗੁਰੂ ਵਾਲੇ ਬੜੀਏ, ਕਿਸੇ ਨੂੰ ਬਾਂਹ ਫੜਾ ਦਿਓ, ਆ ਮੇਰੇ ਪਾਤਸ਼ਾਹ ਰੋਜ਼ ਇਸ ਨੂੰ ਪੜਾਉਂਦੇ ਨੇ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਦਾਤਾ, ਹੁਣ ਜੇ ਬਾਂਹ ਫੜੀ ਹੈ ਨਾ ਹੁਣ ਇਸ ਦੀ ਲਾਜ ਰੱਖ ਲਿਓ, ਕਿਰਪਾ ਕਰ ਦਿਓ ਦਾਤਾ
ਕਿਉਂਕਿ ਹੋਰ ਸੰਸਾਰ ਵਿੱਚ ਹੈ ਹੀ ਨਹੀਂ ਜਿਹੜਾ ਇਸ ਦੀ ਬਾਂਹ ਫੜ ਸਕੇ। ਖਿਆਲ ਰੱਖਣਾ ਜ਼ਰਾ, ਸਤਿਗੁਰ ਤੋਂ ਬਗੈਰ ਬਾਣੀ 1430 ਅੰਗ ਵਿੱਚ ਹੀ ਸਭ ਕੁਝ ਇਹੀ ਕਹਿੰਦੀ ਆ, ਇੱਕ ਤੋਂ ਬਗੈਰ ਤੇਰਾ ਕੋਈ ਨਹੀਂ, ਇੱਕ ਤੋਂ ਬਗੈਰ ਕੋਈ ਹੈ ਹੀ ਨਹੀਂ ਤੇਰਾ, ਤੈਨੂੰ ਭੁਲੇਖਾ ਕਿਉਂ ਪਈ ਜਾਂਦਾ ਬਾਰ ਬਾਰ। ਜਿਹਨਾਂ ਦੇ ਅੰਦਰ ਇਹ ਅਨੁਭਵ ਹੋ ਗਿਆ ਕਿ ਇੱਕ ਤੋਂ ਬਗੈਰ ਦੂਜਾ ਹੈ ਹੀ ਕੋਈ ਨਹੀਂ, ਤੁਧ ਬਿਨ ਦੂਜਾ ਕੋਈ ਨਾ ਹੈ, ਉਹਨਾਂ ਨੇ ਫਿਰ ਆਪ ਪੜਿਆ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਨਾ ਪਾਇਆ ਸਹਿ ਮਨ ਬਨੀਆਂ ਬਦਾਇਆ ਰਾਗੁਰ ਤਨ ਪਰਵਾਰ ਪਰਿਆ ਸ਼ਬਦ ਗਾ ਬਣਿਆਇਆ ਸ਼ਬਦੋ ਪਕਾਓ ਹਰੀ ਤੇਰਾ ਮਨ ਗਿਨੀ ਬਸਾਇਆ ਕਹਿ ਨਾਮ ਮਨ ਵਸਾਵੇ ਨਾਮ ਜਿਨਕੇ ਮਨ ਵਸਿਆ ਬਾਜੀ ਸ਼ਬਦ ਕਨੇਰੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੀ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਪੁਕਾਸਾ ਭਗਵਾਇਆ ਆਈ ਵਸਿਆ ਜਿਨ ਇੱਛਾ ਸਭ ਪੁਜਾਇਆ ਸਦਾ ਕੁਰਬਾਨ ਕੀਤਾ ਗੁਰੂ ਵਿਖੋ ਜਿਸ ਦੀਆਂ ਹੀ ਬੜਿਆਇਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਬਾਜੇ ਪੰਜ ਸ਼ਬਦ ਸਿੱਧ ਕਾਰਸ ਪਾਗੈ ਕਾਰਸ ਪਾਗੈ ਸ਼ਬਦ ਬਾਜੇ ਪੰਚ ਤੂਤ ਦਵਸ ਜੀਤੇ ਕਾਲ ਕੰਟਕ ਮਾਰਿਆ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਫੈਲਾ ਦੀ ਕਹਿ ਨਾਮਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੀ ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਭੁ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਕੇ ਜਾਣੀ ਸੰਤੇ ਪਨੀ ਕਰਤੇ ਭਗਤ ਸਤਿਗੁਰ ਰਹਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਬਾਜੇ ਅਨਹਦ ਤੂਰੇ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਸਰਾ ਪਾਈ ਦਇਆ ਖੇਲੈ ਸਗਲ ਜਗਤ ਜੰਗਿਆਈਆ ਪੁਰਿਆਇਆ ਬਾਚੈ ਧਰਮ ਦੂਰ ਕਰਮੀਆ ਪੋ ਆਪਣੀ ਕੇ ਨੇੜੈ ਕੇ ਦੂਰ ਸੰਗਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਪਿਆਇਆ ਵੇ
सकत काल नानक ते मुख उजले केती छुट्टी नाल पलो पलो सिमरन की वरिया सिमरत नाम पै पार उतरी है। आ सिमरन दिया कड़िया ने गुरमुखो तीन दिन ते आज बीत गया। आखो सतनाम वाहिगुरु समा किसे दी लिहाज नहीं करदा। कल आप भी आईए होरना नु भी नाल ले आईए। साधन तुहाडे कोल ने जिन्ना साडे कोल हो सकना असी ते करना ही है। पर तुहाडे कोल गड्डियां ने कारां ने आ तुसी कदे देखिया ट्रालियां जे कितें कुड़म चढ़ाई कर दे तो पांच चार ट्रालियां भर के ले जांदा वे कहिंदा वी कि इह ना कहदे चार बंदे भी नहीं लियांदे। आखो सतनाम वाहिगुरु शमशान घाट नूं ना ट्रालियां भरी लै के तोरी जांदा पर सतगुर दे दर लई कहिंदा जी इहदे ते टायर खराब आ। आखो सतनाम वाहिगुरु टायर टूर कोई खराब नहीं इहदा मन ही खराब आ जिहड़ा दुरुस्त नहीं होण च आउंदा। लेखे ला ला कल करांगे विचार रेंदी लेखे ला जा मेरे मन मूर्खा। आ जिहड़ी बाकी रेंदी है ना ये सेवा सिमरन सत्संग च ला दईए। देखो ना किन्नी कृपा है पातशाह जी दी। तुहाडे आउंदिआं नूं लंगर तैयार हुंदा तुहानूं कोई चिंता नहीं वी घर जा के रोटियां पकाउणियां कोई नहीं हुंदी। जिहड़े तुहाडी सेवा करदे ने तुहानूं शायद उन्हों की शक्ल भी नहीं तुसी बीह दिनों च देखनी होनी नहीं देखोगे क्योंकि मैं देखता अज भी कई नगर तो स्नेह आ गया भी सानू लंगर की सेवा दे। कई नगर ने ना लिखाए ने अज उन्होंने हाथ पवित्र कर जाने ने गुरमुखो उन्होंने अखा पवित्र कर जानिया ने उन्होंने कन्न पवित्र कर लेने ने पैर पवित्र कर जाने ने तुहाडे लई भी समा है। आ देखो ना कल करांगे विचार सेवा सत्संग सिमरन विचों प्राप्ति की हुंदी सिख नूं। आओ फतेह सांझी करां। वाहिगुरु जी का खालसा वाहिगुरु जी की फतेह। फिर प्रभ आया नानक की प्रभ बेनती अपने भगती लाए होवे सिफत समदी नूर अरसों कुरसों चटिया तुद डिठे सच्चे पातशाह मल जन्म जन्म दी कटी सो कहो टल गुर सेवी एनस सहज सुभा दर्शन परस है गुरु कै जन्म मरण दुख जाए सतनाम श्री वाहिगुरु साहिब जीओ सुही महला चौथा जिथे हर आराधिया तिथे हर मित सहाई गौर कृपा ते हर मन वसै होरत बिद लया न जाई जिथे हर आराधिया जिथे हर मित सहाई गौर
ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਦ ਲਿਆ ਨਾ ਜਾਈ। ਹਰ ਧਨ ਸਾਂਚੀ ਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰੁਹਾਉ ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਤੈ ਹੋਰਤ ਉਪਾਈ, ਹਰ ਧਨ ਕਿਤੈ ਨਾ ਪਾਈ। ਹਰ ਰਤਨੈ ਕਾਵਾ ਪਾਰੀਆ, ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾ ਪਾਰੀਏ, ਵਾ ਕੇ ਹਰ ਧਨ ਲਿਆ ਨਾ ਜਾਈ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵਲਾਈ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁਟੈ ਨਾਹੀ। ਹਾਲਤ ਪਾਲਤ ਹਰ ਧਨੈ ਕੀ, ਭਗਤਾਂ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ, ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ, ਕਿਸੈ ਕਾ ਗਵਾਇਆ ਨਾ ਜਾਈ। ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਗਾਤੀ ਡੰਡ ਨ ਲਗਾਈ। ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਹਲਤੈ ਵਿੱਚ ਸਾਕਤ ਦੁਹੇਲੇ ਪਏ, ਹੱਥੋਂ ਛੁਟਕ ਗਇਆ ਅੱਗੇ ਪਲਤ, ਸਾਕਤ ਹਰ ਦਰ ਗੈ ਢੋਈ ਨਾ ਪਾਈ। ਇਸ ਹਰ ਧਨ ਕਾ ਸਾਹੂ ਹਰ ਆਪ ਹੈ ਸੰਤ ਹੋ, ਜਿਸਨੂੰ ਦੇ ਸੋ ਹਰ ਧਨ ਲੱਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਮ ਜਗ ਜਨ ਨਾਨਕ ਕੋ ਗੁਰ ਸੋਜੀ ਪਾਈ। ਇਸ ਹਰ ਧਨ ਕਾ ਸਾਹੂ ਹਰ ਆਪ ਹੈ ਸੰਤ ਹੋ, ਜਿਸਨੂੰ ਦੇ ਸੋ ਹਰ ਧਨ ਲੱਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਜੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।